ओवरव्यू ऑफ इंटरनेशनल बिजनेस एनवायरनमेंट। जब इंटरनेशनल बिजनेस एनवायरनमेंट की गल करते हैं तो बहुत सिंपल जी वर्ड्स है कि इंपोर्ट और एक्सपोर्ट जिन्ना किसी कंट्री का वधिया बिजनेस एनवायरनमेंट के बीच ही आ जाता है। लेकिन सब तो पहले जो गल करते हैं इंटरनेशनल बिजनेस एनवायरनमेंट फिर आते सब तो पहले आता है चेंज। जो भी कहना कुछ इंटरनेशनल बिजनेस एनवायरनमेंट की गल करोगे तो पिछले कुछ सालों के या कुछ सदियों के कि चेंज आया किसी इकॉनमी लैवल से किसी कंट्री लैवल से किसी कंपनी लैवल से वो हमेशा मैटर करता है। चेंज आने का मतलब यह भी नहीं कि बिजनेस कितना चेंज हो गया या की हो गया। चेंज का मतलब होंगे कुछ बिजनेस जो कोई डाउनफॉल आया या फिर डिफलेशन आई हैं कोई अनसर्टेनिटी आई हैं उस टाइम पर अपने बिजनेस को कितना मैनेज किया यह सारा कुछ इंटरनेशनल बिजनेस एनवायरमेंट के ही आ जाता है। चेंज के रिगार्डिंग लिखे भी इट इज़ वेरी इंपोर्टेंट रोल वाइड कम टू दी वेन इट्स कम टू दी इनवायरमेंट। जो भी किसी कंपनी सॉरी कंट्री लैवल से या फिर कंपनी लैवल से इनवायरमेंट जो भी चेंज आता है तो सब तो ज्यादा इंपोर्टेंट रोल होता है। एक एग्जाम्पल इन्होंने स्विस कंपनी दी है। स्विस वॉच इंडस्ट्री उन्होंने किसी प्रकार से डाउनफॉल आया था तो उन्होंने दसिया कि डाउनफॉल में बहुत सारी कंपनी की कर दी ने लीव करके भी चली जाती बिजनेस बंद भी हो जाते हैं। उस टाइम से असं किस तरह अडोप्ट करते हैं जो डाउनफॉल सू आया डाउनफॉल की जैसे बिजनेस में किस हैंडल करते हैं। वॉच इंडस्ट्री की बंद होने की कगार से भी आई थी लेकिन उन्होंने कंपनी बंद होने नहीं दी है। जिम्मे इंटरनेशनल बिजनेस आया फॉरन डायरेक्ट इन्वेस्टमेंट यूज की या फिर गवर्नमेंट के जो रूल्स रेगुलेशन उन्होंने फॉलो करके कुछ सबसिडीज उन्होंने ये नहीं तो बिजनेस दोबारा तो अगे चला लिया। इस तो अलावा एक इन्होंने कंपनी कोडक कंपनी बारे भी छद दिया कोडक मूवमेंट है कोई कोडक मूवमेंट कंपनी है वो बारहली कंपनी उन्होंने भी इंटरनेशनल बिजनेस एनवायरमेंट दिखाते हुए चेंज में दस भी चेंज आया तो अभी बिजनेस को कितना एक्सपेंड करें। बहुत सारी कंपनी ने कहना बिजनेस बंद ही कर देंगे कुछ कंपनी होंगे बिजनेस अगे दे बताते चल जाएंगे। जो अभी इंटरनेशनल की गल करेंगे तो जरूरी नहीं है कि बिजनेस थोड़ा सिर्फ एक कंट्री होगा अलग अलग लैवल हो सकता है मल्टीनेशनल हो सकता है ग्लोबलाइजेशन हो सकता है तो वो टाइप ऑफ बिजनेस के आ जाएगा। फिर अभी गल करते हैं सब आते हैं ग्लोबलाइजेशन। ग्लोबलाइजेशन जो अभी बिजनेस एनवायरमेंट की गल कर रहे हैं इट इज इंटरनेशनल मूवमेंट ऑफ गुड्स एंड सर्विसिज। जो अभी इंटरनेशनल बेस से गुड्स एंड सर्विसिज मूवमेंट के लैके आए हैं या फिर इंपोर्ट एक्सपोर्ट के यूज करते हैं इन अभी ग्लोबलाइजेशन लवेंगे। वैसे तो ग्लोबलाइजेशन देखिए तो बहुत तरीके दे सकते हैं भी लोग अपने इंटरसैक्ट होने लग गए एक दूसरे बंद एजुकेशन गलबात कर सकते हैं कोई बंद कितने आना जाना चाहे जा सकता है भी सब कुछ ग्लोबलाइजेशन ही है घर बैठे किसी गल भी गल कर सकते हैं। लेकिन जो बिजनेस की गल करा तो बिजनेस भी सब तो पहले यही आता है कि जो इंटरनेशनल बेस से गुड्स एंड सर्विसिज मूव होने लग जाते हैं। एग्जाम्पल इन्होंने दी है एयर बी एन बी सुनिए कभी इस कंपनी बारे एयर बी एन बी एक इदा की संस्था हैगी है या फिर अभी ऑर्गनाइजेशन कह सकते हैं 2008 स्टार्ट हुई थी लोगों को अकोमोडेशन मतलब कितने घूमने जाने हैगे वैसे तो अभी मोस्टली हर बार देखते हैं कि अभी होटल ही सिलेक्ट करते हैं ना होटल बुक करते हैं ये भी जी ऑर्गनाइजेशन हैगी है 2008 के भी स्टार्ट हुई थी इन्होंने अज के टाइम 200 तो ज़्यादा कंट्री के बिजनेस चल रहा है। तुम्हें कभी कितने जाना है सिंगल एक हाउस फैसिलिटी भी लैनी हो भी मिल जाती है किसी भी एरिए हिल स्टेशन चले जाओ या कितने घूमने लगे कहीं चले जाओ नैट पर या गूगल पर एयरबीएनबी सर्च करोगे थोड़ा लोकेशन पानी होंगी भी कि लोकेशन सू जगह चाहिए है रहने लिए फैमिली फैसिलिटी बेच रही किसी का घर ही बहुत लोगों ने लाए होंगे साढ़े घर चुस देखते हैं लोग देंगे है तो वो फैसिलिटीज भी साढ़े से मिल जाते हैं। तो अज के टाइम से बिजनेस दिखा रहे हैं कि ग्लोबलाइजेशन का एक मीटर है कि जो इन्होंने बिजनेस स्टार्ट किया तो कुछ भी नहीं था अज के टाइम 200 प्लस कंट्रीज जुड़ी हुई हैं तो एयरबीएनबी ने एग्जाम्पल लई है। ग्लोबलाइजेशन की जो गल करते हैं कहना पीपल्स प्लेस लव एयरबीएनबी इदा ही खोल रखा लोग जिमें कुछ पसंद करते हैं लोगों को उम्मीद ही देना एयरबीएनबी की एक मेन इंपोर्टेंस हैगी है। फैक्टर कि आप काम करते हैं फैक्टर इन इनक्रीज ग्लोबलाइजेशन जब ना ग्लोबलाइजेशन आया तो कि फैक्टर सू बेनीफिट हुए सब तो पहले तो कहना एप्लीकेशन ऑफ टैक्नोलॉजी जिन्ना जिन्ना कंट्री के ग्लोबलाइजेशन जितना काम होने लग गया टैक्नोलॉजी लैवल अपने आप ही इनक्रीज होने बहुत सारी कंट्रीज अज के टाइम जैसे देखते हैं अनडेवलप्ड कंपनी कंट्रीज भी ने उत्थे रीजन की है कि ग्लोबलाइजेशन का कोई रोल ही नहीं है मीनस वो बिजनेस करने के हले फेल ने या बिजनेस कर नहीं सकती इतनी दी कंट्रीज भी है। लिबरलाइजेशन क्रॉस बॉर्डर ट्रेड एंड रिसोर्स मूवमेंट आजादी ना कोई भी बंदा एक बॉर्डर तो दूसरे बॉर्डर से भी जा सकता आ सकता है प्लस गुड्स और सर्विसिज भी भेज सकता है। डिवेलपमेंट ऑफ सर्विसिज दैट सपोर्ट इंटरनेशनल बिजनेस वो सारिया सर्विसिज की डिवेलपमेंट होगी जो इंटरनेशनल बिजनेस की सपोर्ट भी कर रही है। पहला क्या होंगे जो पर्सन
ਜਿਨ੍ਹਾਂ ਕੋਲ ਹੁੰਦੇ ਸੀ ਮੀਨਸ ਟੈਕਨੋਲੋਜੀ ਬੇਸ ਤੇ ਉਹਨਾਂ ਦੀ ਹੀ ਰਹਿੰਦੀ ਸੀ ਐਗਜ਼ਾਮਪਲ ਅਸੀਂ ਕਹੀ ਜਿਵੇਂ ਡਾਕਟਰਸ ਇਹ ਸਰਵਿਸਿਸ ਹੀ ਸਭ ਤੋਂ ਜ਼ਿਆਦਾ ਡਾਕਟਰ ਜਿਹੜੇ ਹੈਗੇ ਇੰਡੀਆ ਦੇ ਵਿੱਚ ਹੀ ਬਣਦੇ ਅਤੇ ਅੱਜ ਕੱਲ੍ਹ ਬਹੁਤ ਸਾਰੇ ਕੰਟਰੀ ਦੇ ਵਿੱਚ ਅਸੀਂ ਯੂ ਐਸ ਦੇ ਵਿੱਚ ਐਗਜ਼ਾਮਪਲ ਯੂ ਐਸ ਦੇ ਸਭ ਤੋਂ ਜ਼ਿਆਦਾ ਜਿਹੜੇ ਡਾਕਟਰ ਨੇ ਇੰਡੀਅਨ ਡਾਕਟਰ ਸਭ ਤੋਂ ਜ਼ਿਆਦਾ ਨੇ ਤਾਂ ਇਹ ਸਰਵਿਸਿਸ ਵੀ ਇੱਕ ਤਰ੍ਹਾਂ ਮੂਵਮੈਂਟ ਵੀ ਹੋਈਆਂ ਹੈਗੀਆਂ ਨੇ ਗਰੋਥ ਆਫ ਕੰਜ਼ਿਊਮਰ ਪ੍ਰੈਸ਼ਰ ਕੰਜ਼ਿਊਮਰ ਦਾ ਪ੍ਰੈਸ਼ਰ ਵੀ ਉਨਾ ਹੀ ਇਨਕਰੀਜ਼ ਹੋਇਆ ਜਦੋਂ ਦਾ ਗਲੋਬਲਾਈਜੇਸ਼ਨ ਆਇਆ ਜਿਵੇਂ ਲੋਕਾਂ ਦੀ ਡਿਮਾਂਡ ਆਉਂਦੀ ਹੈ ਉਵੇਂ ਦੇ ਪ੍ਰੋਡਕਟ ਬਣਨੇ ਆ ਔਰ ਮਾਰਕੀਟ 'ਚ ਉਦੋਂ ਦਾ ਹੀ ਕੰਮ ਚੱਲਦੇ ਚਲੇ ਜਾਂਦੇ ਇਨਕਰੀਜ਼ ਇਨ ਗਲੋਬਲ ਕੰਪੀਟੀਸ਼ਨ ਪਹਿਲਾਂ ਹੁੰਦਾ ਸੀ ਕੰਟਰੀ ਲੈਵਲ 'ਤੇ ਕੰਪੀਟੀਸ਼ਨ ਵੀ ਆਪਣਾ ਸਮਾਨ ਬਣਾਓ ਆਪਣੇ ਕੰਟਰੀ ਵੇਚ ਦਿਓ ਹੁਣ ਅਸੀਂ ਕੰਟਰੀ ਲੈਵਲਸ ਦੇ ਵਿੱਚ ਹੁੰਦੇ ਹੈ ਅਲੱਗ ਅਲੱਗ ਵੇਸ 'ਤੇ ਕੰਟਰੀਜ ਕੰਪੀਟੀਸ਼ਨ ਅਸੀਂ ਕਰ ਸਕਦੇ ਹਾਂ ਚੇਂਜਸ ਇਨ ਪੋਲੀਟੀਕਲ ਸਿਚੁਏਸ਼ਨ ਐਂਡ ਗਵਰਮੈਂਟ ਪੋਲਸੀਸ ਗਵਰਮੈਂਟ ਦੀਆਂ ਜੋ ਪੋਲਸੀਜ਼ ਪਹਿਲਾਂ ਹੁੰਦੀਆਂ ਸੀ ਬਿਜ਼ਨਸ ਰਿਗਾਰਡਿੰਗ 1991 ਤੋਂ ਪਹਿਲਾਂ ਐਗਜ਼ਿਮ ਪੋਲਸੀ ਹੁੰਦੀ ਸੀਗੀ ਉਹਦੇ ਵਿੱਚ ਤੁਸੀਂ ਬਹੁਤ ਸਮਾਨ ਮੰਗਾ ਨਹੀਂ ਸਕਦੇ ਸੀਗੇ ਇੰਪੋਰਟ ਐਕਸਪੋਰਟ ਨਾਲ ਕੰਮ ਕਰਨਾ ਪੈਂਦਾ ਸੀ ਅਗਰ ਸਮਾਨ ਮੰਗਾਉਣਾ ਤਾਂ ਪਹਿਲਾਂ ਸਮਾਨ ਭੇਜੋ ਵੀ ਅੱਜ ਦੇ ਟਾਈਮ 'ਚ ਕੀ ਹੈ ਫਰੀ ਟ੍ਰੇਡ ਵੀ ਅਸੀਂ ਕੰਮ ਕਰਦੇ ਹੈਗੇ ਹਾਂ ਫਰੀ ਟ੍ਰੇਡ ਜ਼ੋਨ ਵੀ ਸਾਡੇ ਕੋਲ ਬਣੇ ਹੋਏ ਨੇ ਇੰਪੋਰਟ ਐਕਸਪੋਰਟ ਇਸ ਦੇ ਵਿੱਚ ਨਾਲ ਕਰ ਸਕਦੇ ਹਾਂ ਜਿੱਥੇ ਅਸੀਂ ਇੰਪੋਰਟ ਕਰ ਰਹੇ ਉੱਥੇ ਐਕਸਪੋਰਟ ਵੀ ਕੁਛ ਕੰਟਰੀ ਨੂੰ ਬਹੁਤ ਜ਼ਿਆਦਾ ਵੀ ਕਰਦੇ ਚਲੇ ਜਾ ਰਹੇ ਹਾਂ ਐਕਸਪੈਂਸ਼ਨ ਆਫ ਕ੍ਰੋਸ ਨੈਸ਼ਨਲ ਕੋਆਪਰੇਸ਼ਨਸ ਕਿਸੇ ਵੀ ਅਲੱਗ ਕੰਟਰੀ ਨਾਲ ਸਾਡੇ ਕੋਆਪਰੇਸ਼ਨਸ ਈਜ਼ੀਲੀ ਇਸ ਨਾਲ ਬਣ ਜਾਂਦੇ ਹੈਗੇ ਨੇ ਜਦੋਂ ਕੋਈ ਡਾਊਨਫਾਲ ਆਏਗਾ ਜਾਂ ਪੈਸੇ ਦੀ ਕਮੀ ਹੋਏਗੀ ਕਿਉਂਕਿ ਅਦਰ ਕੰਟਰੀ ਸਾਡੀ ਸਪੋਰਟ ਕਰਨ ਲਈ ਆਲਵੇਜ਼ ਰੈਡੀ ਰਹਿਣਗੇ ਜਿਵੇਂ ਹੁਣ ਲਾਸਟ ਆਇਆ ਸੀ ਕਰੋਨਾ ਤਾਂ ਜਿਹੜੀ ਜਿਹੜੀ ਕੰਟਰੀ ਨੂੰ ਰਿਕੁਆਇਰਮੈਂਟ ਸੀ ਹੈਲਪ ਦੀ ਇੰਡੀਅਨ ਕੰਟਰੀ ਨੇ ਉਹਨਾਂ ਦੀ ਹੈਲਪ ਵੀ ਕਰੀ ਜਦੋਂ ਇੰਡੀਆ ਨੂੰ ਹੈਲਪ ਦੀ ਲੋੜ ਪਈ ਤਾਂ ਹੋਰ ਕੰਟਰੀਜ਼ ਨੇ ਇੰਡੀਆ ਦੀ ਹੈਲਪ ਵੀ ਬਹੁਤ ਜ਼ਿਆਦਾ ਕੀਤੀ ਅਤੇ ਕੋਆਪਰੇਸ਼ਨ ਲੈਵਲ ਵੀ ਗਲੋਬਲਾਈਜੇਸ਼ਨ ਦੇ ਨਾਲ ਵੱਧ ਜਾਂਦਾ ਹੈਗਾ ਇਹ ਹੈਗਾ ਤੁਹਾਡਾ ਗਲੋਬਲਾਈਜੇਸ਼ਨ ਇਹਦਾ ਬੈਨੀਫਿਟ ਹੈ ਉਸ ਤੋਂ ਇਲਾਵਾ ਇਹ ਹੈ ਕਿ ਜਿਵੇਂ ਜਿਵੇਂ ਲੋਕਾਂ ਦੀ ਵਾਂਟ ਹੁੰਦੀ ਹੈ ਉਸਦੇ ਅਕੋਰਡਿੰਗ ਕਹਿੰਦਾ ਅਸੀਂ ਗੁੱਡ ਸੈਂਟਰ ਉੱਦਾਂ ਦੇ ਬਣਾ ਸਕਦੇ ਹੈਗੇ ਹਾਂ ਲੋਕਾਂ ਦੇ ਵਿੱਚ ਕਿਸੇ ਵੀ ਪ੍ਰਕਾਰ ਦੀਆਂ ਜੋ ਰੁਕਾਵਟਾਂ ਆਉਂਦੀਆਂ ਹੈਗੀਆਂ ਨੇ ਬਿਜ਼ਨਸ ਕਰਨ ਦੇ ਵਿੱਚ ਰੁਕਾਵਟਾਂ ਵੀ ਦੂਰ ਹੋ ਜਾਂਦੀਆਂ ਗਲੋਬਲਾਈਜੇਸ਼ਨ ਆਉਂਦੇ ਨਾਲ ਫਿਰ ਆਉਂਦਾ ਹੈਗਾ ਇੰਟਰਨੈਸ਼ਨਲ ਬਿਜ਼ਨਸ ਇੰਟਰਨੈਸ਼ਨਲ ਬਿਜ਼ਨਸ ਮੀਨਸ ਇੰਟਰਨੈਸ਼ਨਲ ਕਮਰਸ ਐਕਟੀਵਿਟੀਜ਼ ਨੋਨ ਐਜ਼ ਇੰਟਰਨੈਸ਼ਨਲ ਬਿਜ਼ਨਸ ਜਦੋਂ ਤੁਸੀਂ ਕਿਸੇ ਪ੍ਰਕਾਰ ਦਾ ਕੋਈ ਵਪਾਰ ਕਿਸੇ ਕੰਟਰੀ ਨਾਲ ਕਰਨ ਲੱਗ ਜਾਂਦੇ ਹੈਗੇ ਹੋ ਆਪਣੀ ਨੈਸ਼ਨਲ ਬਾਉਂਡਰੀ ਤੋਂ ਬਾਹਰ ਜਾ ਕੇ ਤੁਹਾਨੂੰ ਅਸੀਂ ਇੰਟਰਨੈਸ਼ਨਲ ਬਿਜ਼ਨਸ ਹੀ ਕਹਿੰਦੇ ਹਾਂ ਬਿਜ਼ਨਸ ਦੇ ਵਿੱਚ ਇਹਨਾਂ ਨੇ ਅੱਗੇ ਕਾਫੀ ਕੁਛ ਤੁਹਾਡੇ ਲਿਖੇ ਇਨਫਲੂਐਂਸ ਆਫ ਇੰਟਰਨੈਸ਼ਨਲ ਬਿਜ਼ਨਸ ਇੰਟਰਨੈਸ਼ਨਲ ਬਿਜ਼ਨਸ ਨੂੰ ਇਨਫਲੂਐਂਸ ਕੀ ਕਰਦਾ ਹੈਗਾ ਕਿਸੇ ਵੀ ਕੰਟਰੀ ਦਾ ਮਾਰਕੀਟ ਸਾਈਜ਼ ਉਹਦੇ ਰਿਸੋਰਸਿਸ ਉਹਦੇ ਓਪਰੇਸ਼ਨਸ ਜਾਂ ਉਹਦੀ ਓਪਰਚੁਨਿਟੀਜ਼ ਇਹ ਸਾਰਾ ਕੁਛ ਹੀ ਉਹਨੂੰ ਅਫੈਕਟ ਕਰੂਗਾ ਜਿਸ ਤਰ੍ਹਾਂ ਦੀ ਮਾਰਕੀਟ ਸਾਈਜ਼ ਹੋਊਗਾ ਵੈਸੇ ਅਸੀਂ ਗੱਲ ਕਰੀਏ ਕਿ ਇੰਡੀਅਨ ਇਕੋਨਮੀ ਦਾ ਜਿਹੜਾ ਮਾਰਕੀਟ ਸਾਈਜ਼ ਹੈ ਸਭ ਤੋਂ ਜ਼ਿਆਦਾ ਮਾਰਕੀਟ ਸਾਈਜ਼ ਅਸੀਂ ਮੰਨ ਕੇ ਚੱਲ ਸਕਦੇ ਹਾਂ ਇੰਡੀਅਨ ਇਕੋਨਮੀ ਕੋਲ ਇੱਦਾਂ ਦਾ ਇੱਕ ਮਾਰਕੀਟ ਹੈਗੀ ਕਿ ਸਭ ਪ੍ਰਕਾਰ ਦਾ ਹੀ ਪ੍ਰੋਡਕਸ਼ਨ ਅਸੀਂ ਕਰਦੇ ਹੈਗੇ ਹਾਂ ਸਭ ਪ੍ਰਕਾਰ ਨੂੰ ਅਸੀਂ ਯੂਜ਼ ਵੀ ਕਰਦੇ ਹਾਂ ਬਾਹਰ ਮੰਗਾਉਂਦੇ ਵੀ ਹਾਂ ਸੇਲ ਵੀ ਕਰਦੇ ਲੇਕਿਨ ਜਦੋਂ ਇਨਫਲੂਐਂਸ ਦੀ ਗੱਲ ਕਰਦੇ ਹਾਂ ਤਾਂ ਅਸੀਂ ਜਦੋਂ ਸਾਨੂੰ ਟੈਕਨੋਲੋਜੀ ਬੇਸ 'ਤੇ ਕੋਈ ਇਨਫਲੂਐਂਸ ਹੈ ਵੈਸੇ ਟੈਕਨੋਲੋਜੀ ਨੂੰ ਕਿੱਦਾਂ ਅਡੋਪਟ ਕਰਦੇ ਹਾਂ ਜਾਂ ਫਿਰ ਕੋਈ ਪ੍ਰੋਬਲਮਸ ਆਈਆਂ ਸੀ ਉਹਨੂੰ ਕਿੱਦਾਂ ਮੇਜ਼ਰ ਕਰਦੇ ਹਾਂ ਇੰਟਰਨੈਸ਼ਨਲ ਬਿਜ਼ਨਸ ਬਹੁਤ ਸਾਰੀ ਕੰਟਰੀਜ਼ ਕਿਵੇਂ ਫੇਲ ਹੋ ਜਾਂਦੀਆਂ ਨੇ ਜਦੋਂ ਕੋਈ ਡਾਊਨਫਾਲ ਆ ਗਿਆ ਜਾਂ ਕੋਈ ਅਨਸਰਟੇਨਟੀਜ਼ ਆ ਗਈਆਂ ਤਾਂ ਕੰਟਰੀ ਨੂੰ ਅੱਗੇ ਆਉਣ ਲਈ ਦੁਬਾਰਾ ਤੋਂ ਲੋਨ ਦੀ ਜ਼ਰੂਰਤ ਜਾਂ ਫਿਰ ਕਿਸੇ ਕੰਟਰੀ ਦੀ ਸਪੋਰਟ ਦੀ ਜ਼ਰੂਰਤ ਪੈਂਦੀ ਹੈ ਤਾਂ ਉੱਥੇ ਪ੍ਰੋਬਲਮਸ ਆਉਂਦੀ ਹੈ ਲੇਕਿਨ ਇਹਨਾਂ ਨੇ ਐਗਜ਼ਾਮਪਲ ਲਿਖਿਆ ਹੈਗਾ ਕਿ ਮੋਸਟ ਆਫ ਦੀ ਕੰਟਰੀਜ਼ ਆਫ ਐਜ਼ ਫੋਰਚੂਨ ਐਜ਼ ਇੰਡੀਆ ਇਜ਼ ਟਰਮਸ ਆਫ ਮਾਰਕੀਟ ਸਾਈਜ਼ ਇੰਡੀਆ ਦੀ ਕੇਸ ਮੈਂ ਕਿ ਇੰਡੀਆ ਦਾ ਜਿਹੜਾ ਮਾਰਕੀਟ ਸਾਈਜ਼ ਹੈ ਉਹ ਸਭ ਤੋਂ ਬੜਾ ਹੈ ਤਾਂ ਇਨਫਲੂਐਂਸ ਬਿਜ਼ਨਸ ਇਨਵਾਇਰਮੈਂਟ ਇੱਥੇ ਬਹੁਤ ਪ੍ਰੋਪਰ ਚੱਲਦਾ ਹੈ ਕੀ ਕੰਮ ਕਰਦੇ ਹੈਗੇ ਨੇ ਇਹਦੇ ਵਿੱਚ ਪਹਿਲਾਂ ਤਾਂ ਕਹਿੰਦਾ ਕੋਈ ਬਿਜ਼ਨਸ ਸਟਾਰਟ ਹੋਊਗਾ ਤਾਂ ਉਹਦੇ ਓਬਜੈਕਟਿਵ ਹੋਣਗੇ ਓਬਜੈਕਟਿਵ ਕੀ ਹੋਣਗੇ ਸੇਲ ਨੂੰ ਵਧਾਉਣਾ ਰਿਸੋਰਸ ਪ੍ਰੋਪਰ ਯੂਜ਼ ਕਰਨਾ ਔਰ ਰਿਸਕ ਨੂੰ ਘਟਾਉਣਾ ਇਹ ਸਾਰੀ ਹੀ ਕੰਟਰੀ ਦੇ ਬਿਜ਼ਨਸ ਦਾ ਕੰਮ ਹੁੰਦਾ ਹੈਗਾ ਜਦੋਂ ਕਹਿੰਦਾ ਇਹ ਓਬਜੈਕਟਿਵ ਸੈਟਅਪ ਹੋ ਜਾਂਦੇ ਨੇ ਤਾਂ ਕੰਪਨੀਜ਼ ਕੀ ਕਰਦੀਆਂ ਨੇ ਫਿਜ਼ੀਕਲ ਐਂਡ ਸੋਸ਼ਲ ਐਕਟੀਵਿਟੀਜ਼ ਜੋ ਇਸੈਂਸ਼ੀਅਲ ਪੱਕੇ ਤੌਰ 'ਤੇ ਚਾਹੀਦੀਆਂ ਹੁੰਦੀਆਂ ਨੇ ਉਹਨਾਂ ਨੂੰ ਨਾਲ ਲੈ ਕੇ ਚੱਲਦੇ ਨੇ ਸਭ ਤੋਂ ਪਹਿਲਾਂ ਕੀ ਹੈ ਜੋ ਗਵਰਨਮੈਂਟ ਨੇ ਪੋਲਸੀਜ਼ ਬਣਾਈਆਂ ਨੇ ਉਹਨਾਂ ਨੂੰ ਫੋਲੋ ਕਰਦੇ ਹੈਗੇ ਨੇ ਜੋ ਸੋਸ਼ਲ ਲਾਈਫ ਲਈ ਮੀਨ ਲੋਕਾਂ ਦੇ ਲੈਂਡ ਫੈਂਡ ਜਾਂ ਨੋ ਪੋਲਿਊਸ਼ਨ ਜਾਂ ਫਿਰ ਕੋਈ ਇੱਦਾਂ ਦੀ ਜੋ ਵੀ ਚੀਜ਼ਾਂ ਕਰਨ ਦੀ ਲੋੜ ਹੈਗੀ ਹੈ ਉਹ ਸਾਰੇ ਕੰਮ ਕੰਪਲੀਟ ਕਰਦੇ ਨੇ ਜੋਗ੍ਰਾਫੀਕਲ ਇਨਫਲੂਐਂਸ ਜੋਗ੍ਰਾਫੀਕਲ ਇਨਫਲੂਐਂਸ ਜਮੀਨ ਜਿਸ ਏਰੀਏ 'ਚ ਰਹਿ ਰਹੇ ਹੈਗੇ ਨੇ ਉੱਥੋਂ ਦੇ ਉੱਪਰ ਆਪਣਾ ਪ੍ਰਭਾਵ ਵੀ ਜ਼ਰੂਰ ਪਾਉਂਦੇ ਹੈ ਜੋ ਚੀਜ਼ ਬਣਾਈ ਜਾ ਰਹੀ ਲੋਕਾਂ ਦੇ ਬੈਨੀਫਿਟ ਲਈ ਜਾਂ ਨੁਕਸਾਨ ਲਈ ਇਹ ਕੰਮ ਜ਼ਰੂਰ ਕੀਤਾ ਜਾਏ ਕਿਸੇ ਵੀ ਕੰਪਨੀ ਲਈ ਉਸ ਤੋਂ ਬਾਅਦ ਆਉਂਦਾ ਹੈ ਕੰਪੀਟੀਟਿਵ ਫੈਕਟਰ ਮੀਨਸ ਆਪਣੀ ਸੇਲ ਵਧਾਉਣਾ ਕੰਪੀਟੀਸ਼ਨ ਇਨਕਰੀਜ਼ ਕਰਕੇ ਰੱਖਣਾ ਉਹ ਕੰਪੀਟੀਸ਼ਨ ਕਹਿੰਦਾ ਕਿਸ ਤਰ੍ਹਾਂ ਇਨਕਰੀਜ਼ ਕਰ ਸਕਦੇ ਨੇ ਕੁਛ ਮਾਡਲਸ ਹੋਣਗੇ ਮਾਡਲਸ ਕਹਿ ਸਕਦੇ ਮੀਨਸ ਇੱਕ ਤਾਂ ਟੈਕਨੋਲੋਜੀ ਨੂੰ ਪ੍ਰੋਪਰ ਯੂਜ਼ ਕਰਨਾ ਰਿਸਰਚ ਐਂਡ ਡਿਵੈਲਪਮੈਂਟ ਕਰਨਾ ਕੰਜ਼ਿਊਮਰ ਟੇਸਟ ਨੂੰ ਰਿਕੋਗਨਾਈਜ਼ ਕਰਨਾ ਜਦੋਂ ਇਹ ਕਹਿੰਦਾ ਮਾਡਲ ਯੂਜ਼ ਕਰਦੇ ਨੇ ਤਾਂ ਆਪਣਾ ਕੰਮ ਕਰਦੇ ਨੇ ਕੰਮ ਕੀ ਕਰਨਗੇ ਮੀਨਸ ਮਾਰਕੀਟਿੰਗ ਕਰਨਗੇ ਸਰਵਿਸਿਸ ਪ੍ਰੋਵਾਈਡ ਕਰਨਗੇ ਆਟੋਮੋਟ 'ਤੇ ਹੀ ਕਿਸੇ ਵੀ ਕੰਟਰੀ ਦਾ ਬਿਜ਼ਨਸ ਇਸ ਤਰ੍ਹਾਂ ਹੀ ਕੰਮ ਕਰਦਾ ਹੈ ਪਹਿਲਾਂ ਬਿਜ਼ਨਸ ਸਟਾਰਟ ਕਰਨਾ ਉਹਦੇ ਓਬਜੈਕਟਿਵ ਬਣਾਉਣਾ ਫਿਰ ਲੋਕਾਂ ਦੀ ਜੋ ਪਬਲਿਕ ਪੋਲਸੀਜ਼ ਨੇ ਅਤੇ ਲੋਕਾਂ ਨੂੰ ਪ੍ਰਭਾਵਿਤ ਕਰਨਾ ਗਵਰਨਮੈਂਟ ਦੇ ਰੂਲਸ ਨੇ ਕੁਛ ਨੂੰ ਫੋਲੋ ਕਰਨਾ ਫਿਰ ਕੰਪੀਟੀਸ਼ਨ ਕਰਨਾ ਕੰਪੀਟੀਸ਼ਨ ਕਰਨ ਲਈ ਜੋ ਮਾਡਲ ਸੈਟਅਪ ਕਰਨ ਵਿੱਚ ਕਿਸ ਬੇਸ 'ਤੇ ਕੰਪੀਟੀਸ਼ਨ ਕਰਾਂਗੇ ਉਸ
आर इंपोर्टर एंड एक्सपोर्टर दे नो हैव इन्वेस्टमेंट आउटसाइड द इनकम सॉरी होम कंट्री, वो कंपनी होगी जिहड़ी इंपोर्ट और एक्सपोर्ट का काम तो करती है लेकिन एक कंट्री के अलावा किसी होर कंट्री के इन्वेस्टमेंट नहीं करती है। जिवें एग्जाम्पल के साथ इंडिया बहुत सारी कंपनी इदा दियां ने इंपोर्ट एक्सपोर्ट का काम तो कर दिया ने लेकिन उन्होंने फर्म दूसरे किसी कंट्री के नहीं है, होम कंट्री तो बाहर कभी नहीं जाती है। इदा दर्म्स इंटरनेशनल कॉरपोरेशन या इंटरनेशनल कंपनीज कह सकते हैं। एग्जाम्पल इन्होंने लिखी हैगी स्पेंसर रिटेल इज एन इंडियन चेन ऑफ रिटेल स्टोर हैडक्वाटर इन क्वानिटी। स्पेंसर रिटेल स्टोर वगैरह है, हैडक्वाटर जोड़ा है कोलकाता वैसट बंगाल के बीच है। वरायटी ऑफ प्रोडक्ट जो है एक टाइम से मीनस परसनल केयर फैशन होम एसेंशियल स्पेशलिटी सारा कुछ मिल जाएगा लेकिन इन्हों की कोई होर संस्था किसी होर कंट्री के नहीं हैगी। दूसरी है कि मल्टीनैशनल कंपनीज, मल्टीनैशनल कंपनी होंगे ने जिन्हें कहना इन्वेस्टमेंट अदर कंट्री के भी होंगी बट डू नॉट हैव कोऑर्डिनेटेड प्रोडक्ट ऑफरिंग इन ईच कंट्री। कोई कोऑर्डिनेटेड प्रोडक्ट नहीं होंगे कि सेम कंट्री के मतलब एक अलग अलग कंट्री के एक ही प्रोडक्ट ही उतार के चलते हैं। नो अलग अलग जगह इन्वेस्टमेंट हुई होंगी है, अलग अलग जगह बिजनेस करते हैं लेकिन अलग अलग जगह अलग अलग प्रोडक्ट के नाल ही काम करते हैं। एग्जाम्पल इन्होंने ली हैगी है Adidas is a German multinational corporation that design and manufacture shoes, clothing and accessories. It is largest sportswear manufacturer in Europe and second largest in the world after the Nike. Adidas company वाले लिखे हैं कि बहुत सारे product बनाती हैगी है। Europe दी पहली country हैगी है जब हम उसी world की गल करते हैं तो Nike के बाद दूसरी company हैगी है इन्होंने उसी multinational company कहते हैं। तीसरी company थोड़े को लेगी है global company। ग्लोबल कंपनी वो कंपनी होंगी कहना भी इन्वेस्टमेंट तो करती है प्रेजेंट इन मैनी कंट्रीज। ग्लोबल कंपनी हैव इन्वेस्टेड आर एंड आर प्रेजेंट इन मैनी कंट्रीज, अलग अलग कंट्री इन्वेस्टमेंट भी करती है। द मार्केट देयर प्रोडक्ट थ्रू यूज ऑफ सेम कोऑर्डिनेटेड ब्रांड इन आर मार्केट। जिते ये वाली कंपनी होगी आल अदर कंट्री के भी कोऑर्डिनेशन लैवल सेम प्रोडक्ट सब जगह पर मिलता है। इन्होंने एग्जाम्पल यदि ली है कोई आईकिया कंपनी हैगी 1943 फॉर्म्ड हुई थी। फर्नीचर रिटेल बिजनेस है इन्हों अज के टाइम तक कहता भी 420 डिफरेंट स्टोर है इन द मोर दैन द 50 कंट्री के। फर्नीचर का ही काम हो रहा है 50 कंट्री के ईजली बेस के नाम काम कर रहे हैं सारी जगह पर फर्नीचर ही फर्नीचर सेल हो रहे हैं। उस तो बाद है ट्रांजैक्शनल कंपनीज, ट्रांजैक्शनल कंपनीज वो कंपनी होंगे जो कंपलैक्स फॉर्मेशन होंगे एक तो ज्यादा प्रोडक्ट लिए काम करती है। मार्केट के एक कंट्री इन्वेस्टमेंट करेंगे अदर कंट्री इन्वेस्टमेंट करेंगे उन्होंने प्रोडक्ट भी एक तो ज्यादा होंगे है कोई यही नहीं कि एक ही लाइन के काम कर रहे हैं ज्यादातर प्रोडक्ट उन्होंने काम होने। एग्जाम्पल मैंने कहा यूनिलीवर, यूनिलीवर हिंदुस्तान कंपनी सुनी इन्होंने बिजनेस जो है 100 कंट्रीज चल रहा है 310 फैक्ट्रीज इन ओवर 70 कंट्रीज। अभी भी गल करते हैं 310 फैक्ट्रीज इन्होंने 70 कंट्रीज भी लगाई हुई जेडे इन्होंने बिजनेस कोई काम करते हैं जिम्मे एग्जाम्पल कही सॉप शैम्पू बहुत सारी चीजा जो कुछ इंडिया से है वो बाहरली कंट्री के भी मिल रहेगा। ये ही रिगार्डिंग सेम कंपनी है मैकडोनल्ड कोका कोला वोडाफोन ये भी इन्होंने एग्जाम्पल इन्होंने दी मेन जिन्हें ट्रांजैक्शनल कंपनीज होंगे इन्होंने फैक्टरशिप लिखे ने। सब तो पहले तो कहना इनफॉर्मेशन एक्विजिशन ये कंपनी की करनी है इनफॉर्मेशन एक्वायर करती है लोगों के टेस्ट के अकॉर्डिंग जिम्मे की जिस चीज रिक्वायरमेंट है वही चीज सू बना के दिन दस ले जाएंगे। विजन एंड एस्पीरेशन इदा दंट्रीज आलवेज विजन बेस से चलती हैं ग्लोबल कस्टमर इंस्पायर करने का काम करती है ग्लोबल के अपने बिजनेस सुधारना मार्केट इनक्रीज करना इन्होंने काम एक विजन यही होंगे है। ज्योग्राफिकल स्कोप ये कंपनीज आलवेज की करती हैं ज्योग्राफिकल स्कोप मतलब जिस एरिया होंगे उत्थे के लोगों के जो रिसोर्स ने जो बेनीफिट उसमें मिल सकता है उन्होंने यूज करके ही बिजनेस अगे बढ़ाई है। अडोप्शन, अडोप्शन का मतलब ग्लोबल एंड ट्रांजैक्शनल कंपनीज अडॉप्ट देयर प्रोडक्ट मार्केटिंग स्ट्रेटजी एंड अदर फंक्शनल स्ट्रेटजी एनवायरमेंट फैक्टर ऑफ द मार्केट कंसर्न। मार्केट के अकॉर्डिंग जो भी साडे कहिंदा फैक्टर मेजर कर दिंदे आ एग्जांपल के भी एनवायरमेंट साडा की कहिंदा हैगा जिस तरह के प्रोडक्ट की रिक्वायरमेंट है उदां दे प्रोडक्ट उतारना ये अडॉप्ट दे गुण चलदे नहीं है कि अपने रूल्स ने कुछ नु लगा के मार्केट च बिजनेस करदियां ने एज पर गवर्नमेंट दे रूल समझे मैंने लोगों ने टेस्ट नु समझ के काम चलदा है। ये थोड़ा टॉपिक मैंने लगता जो हुआ खत्म फर्स्ट इंडियन सॉरी इंटरनेशनल बिजनेस इनवायरमेंट का कोई अगर लगता है क्वेश्चन कोई पूछने वाला है तो बारे इंटरनेशनल बिजनेस इनवायरमेंट की गल करते हैं तो सैकंड टॉपिक थोड़े को गल करेंगे कंपोनेंट्स। जो भी किसी बिजनेस की गल करेंगे तो कुछ कंपोनेंट्स होंगे, कंपोनेंट्स की हो सकते हैं कुछ कल्चरल फैक्टर हो सकते हैं पोलीटिकल एंड लीगल फैक्टर हो सकते हैं इकनोमिक फैक्टर हो सकते हैं या फिर टेक्नोलॉजी बेस्ड कुछ फैक्टर हो सकते हैं।
ਕਿਉਂਕਿ ਜਦੋਂ ਵੀ ਕੋਈ ਬਿਜ਼ਨਸ ਗੱਲ ਕਰਦੇ ਹਾਂ ਇਸ ਤੋਂ ਇਲਾਵਾ ਤਾਂ ਕੁਛ ਫੈਕਟਰ ਹੁੰਦੇ ਨੇ ਜੋ ਵੀ ਅਸੀਂ ਨੋਰਮਲ ਗੱਲਾਂ ਕਰਦੇ ਹਾਂ ਉਹ ਸਾਰੀਆਂ ਇਹਨਾਂ ਦੇ ਵਿੱਚ ਹੀ ਕਵਰ ਹੋ ਜਾਂਦੇ ਨੇ ਸਭ ਤੋਂ ਪਹਿਲਾਂ ਜਿਹੜਾ ਫੈਕਟਰ ਦੀ ਗੱਲ ਕਰ ਰਹੇ ਹੈਗੇ ਕਲਚਰਲ ਫੈਕਟਰ ਦੀ ਜਦੋਂ ਇਕਨੋਮਿਕ ਬਿਜ਼ਨਸ ਸੋਰੀ ਇੰਟਰਨੈਸ਼ਨਲ ਬਿਜ਼ਨਸ ਦੀ ਗੱਲ ਕਰੋਗੇ ਤਾਂ ਕਲਚਰਲ ਫੈਕਟਰ ਕੀ ਹੋ ਸਕਦੇ ਵੈਸੇ ਤਾਂ ਆਪਾਂ ਸਿੰਪਲ ਜੀ ਗੱਲ ਕਰੀਏ ਕਲਚਰ ਕਾਫੀ ਦੇਖਣਾ ਕਲਚਰ ਬਹੁਤ ਕੁਝ ਦੇਖਿਆ ਜਾਂਦਾ ਹੈਗਾ ਲੋਕਾਂ ਦਾ ਐਟੀਟਿਊਡਸ ਉਹਨਾਂ ਦੇ ਬਿਲੀਵਸ ਉਹਨਾਂ ਦੀ ਲੈਂਗੁਏਜ ਉਹਨਾਂ ਦੇ ਰਿਚੁਅਲਸ ਬਿਹੇਵੀਅਰਸ ਰਿਲੀਜਨਸ ਫੂਡ ਆਰਟ ਬਹੁਤ ਕੁਝ ਕਲਚਰ ਦੇ ਵਿੱਚ ਦੇਖਿਆ ਜਾਂਦਾ ਹੈ ਕਲਚਰ ਫੈਕਟਰ ਦੀ ਜਦੋਂ ਵੀ ਗੱਲ ਕਰਦੇ ਹਾਂ ਤਾਂ ਕਲਚਰ ਇਨਵਾਇਰਮੈਂਟ ਕੋਈ ਵੀ ਕੰਟਰੀ ਜਦੋਂ ਇੰਟਰਨੈਸ਼ਨਲ ਬਿਜ਼ਨਸ ਇਨਵਾਇਰਮੈਂਟ 'ਚ ਆਊਗੀ ਤਾਂ ਉਹਨਾਂ ਦਾ ਮੇਨ ਜਿਹੜਾ ਕੰਮ ਹੁੰਦਾ ਹੈ ਸਭ ਤੋਂ ਪਹਿਲਾਂ ਕਲਚਰ ਦੀ ਅਵੇਅਰਨੈਸ ਕਰਨਾ ਹੀ ਹੁੰਦਾ ਹੈਗਾ ਕਲਚਰ ਦੀ ਅਵੇਅਰਨੈਸ ਕਰਨਾ ਲੋਕਾਂ ਦੀ ਸੋਚ ਕੀ ਹੈਗੀ ਆ ਉਹਨਾਂ ਦੀ ਡਿਮਾਂਡਸ ਕੀ ਨੇ ਕਲਚਰ ਡਾਇਨਾਮਿਕ ਬੇਸ ਤੇ ਕਿਸ ਤਰ੍ਹਾਂ ਦੇ ਹੋ ਰਹੇ ਨੇ ਅੱਜ ਦੇ ਟਾਈਮ ਤੁਸੀਂ ਦੇਖਦੇ ਟੈਕਨੋਲੋਜੀ ਬੇਸ ਤੇ ਲੋਕ ਇੱਕ ਦੂਸਰੇ ਨੂੰ ਦੇਖ ਕੇ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਨੇ ਬਹੁਤ ਸਾਰੇ ਲੋਕ ਇੱਦਾਂ ਦੇ ਨੇ ਆਪਣੀ ਜਗ੍ਹਾ ਤੋਂ ਬਾਹਰ ਆਉਣਾ ਨਹੀਂ ਪਸੰਦ ਕਰਦੇ ਹੈਗੇ ਤੇ ਕੁਛ ਵੀ ਬਿਜ਼ਨਸ ਵੀ ਦੇਖਿਆ ਜਾਂਦਾ ਹੈਗਾ ਸਟ੍ਰੈਟਜੀਆਂ ਬਣਾਉਣੀਆਂ ਹੁੰਦੀਆਂ ਨੇ ਕਿ ਜਦੋਂ ਵੀ ਕੋਈ ਬਿਜ਼ਨਸ ਆਊਗਾ ਤਾਂ ਕਲਚਰ ਦੇ ਰਿਲੇਟਡ ਅਸੀਂ ਕਿਸ ਤਰ੍ਹਾਂ ਕੰਮ ਕਰਾਂਗੇ ਅਗਰ ਤਾਂ ਕੋਈ ਅਨਡਿਵੈਲਪ ਏਰੀਆ ਦੇ ਵਿੱਚ ਬਿਜ਼ਨਸ ਕਰਾਂਗੇ ਤਾਂ ਪਤਾ ਹੀ ਹੈ ਕਿ ਸਾਨੂੰ ਪ੍ਰੋਡਕਟ ਉੱਦਾਂ ਦੇ ਬਣਾਉਣੇ ਪੈਣਗੇ ਜਿਵੇਂ ਦੇ ਲੋਕ ਪਸੰਦ ਕਰਨਗੇ ਕੋਈ ਡਿਵੈਲਪਿੰਗ ਏਰੀਆ ਦੇ ਵਿੱਚ ਅਸੀਂ ਕੰਮ ਕਰਾਂਗੇ ਤਾਂ ਜਿਵੇਂ ਦੇ ਲੋਕਾਂ ਦੇ ਟਾਈਮ ਦੇ ਅਕੋਰਡਿੰਗ ਸੋਚ ਚੇਂਜ ਹੁੰਦੀ ਹੈ ਉਵੇਂ ਦੇ ਅਕੋਰਡਿੰਗ ਸਾਨੂੰ ਕੰਮ ਕਰਨਾ ਪੈਂਦਾ ਹੈਗਾ ਤਾਂ ਹਮੇਸ਼ਾ ਜਦੋਂ ਤੁਸੀਂ ਕਹਿੰਦੇ ਕਿਸੇ ਕਲਚਰ ਦੀ ਇਨਵਾਇਰਮੈਂਟ ਦੀ ਕਰ ਲਓਗੇ ਜਾਂ ਉਹਦੇ ਬਾਰੇ ਕੋਈ ਰੀਡਨੈਸ ਕਰ ਲਓਗੇ ਕੋਈ ਸਟ੍ਰੈਟਜੀਸ ਬਣਾ ਲਓਗੇ ਰੂਲਸ ਐਂਡ ਰੈਗੂਲੇਸ਼ਨ ਬਣਾ ਲਓਗੇ ਤਾਂ ਤੁਹਾਨੂੰ ਆਪਣਾ ਕੰਮ ਸਟਾਰਟ ਕਰਨਾ ਹੁੰਦਾ ਜਦੋਂ ਕੰਮ ਸਟਾਰਟ ਕਰੋਗੇ ਕੁਛ ਓਬਜੈਕਟਿਵ ਸੈਟਅਪ ਕਰੋਗੇ ਉਹਨਾਂ ਨੂੰ ਓਬਜੈਕਟਿਵ ਨੂੰ ਅਚੀਵ ਕਰਨ ਲਈ ਕੋਈ ਸਟ੍ਰੈਟਜੀਸ ਬਣਾਓਗੇ ਜਦੋਂ ਤੁਸੀਂ ਸਟ੍ਰੈਟਜੀ ਬਣਾ ਲਿਆ ਤਾਂ ਲਾਸਟ ਜਦੋਂ ਮੀਨ ਆਪਣੇ ਆਪ ਹੀ ਕਲੀਅਰ ਹੋ ਜਾਊਗਾ ਕਿ ਤੁਸੀਂ ਬੈਨੀਫਿਟ ਦੇ ਵਿੱਚ ਜਾ ਰਹੇ ਹੋ ਨੁਕਸਾਨ ਦੇ ਵਿੱਚ ਜਾ ਰਹੇ ਹੋ ਕੋਈ ਇੱਕ ਹੋਸਟਡ ਕੰਪੈਰੀਜ਼ਨ ਲਿਖਿਆ ਹੈਗਾ ਕੋਈ ਹੋਸਟਡ ਇੱਕ ਪਰਸਨ ਹੈਗਾ ਗ੍ਰੇਟ ਹੋਸਟਡ ਉਹਨੂੰ ਲਿਖਿਆ ਹੈਗਾ ਕਿ ਨੈਸ਼ਨਲ ਕਲਚਰ ਨੂੰ ਅਗਰ ਤੁਸੀਂ ਕੰਪੈਰੀਜ਼ਨ ਕਰਨਾ ਤਾਂ ਕਿਸ ਤਰ੍ਹਾਂ ਕੰਪੈਰੀਜ਼ਨ ਕਰ ਸਕਦੇ ਹੋ ਕਹਿੰਦਾ ਸਭ ਤੋਂ ਪਹਿਲਾਂ ਤਾਂ ਨੈਸ਼ਨਲ ਕਲਚਰ ਦੀ ਗੱਲ ਕਰੋਗੇ ਤਾਂ ਤੁਸੀਂ ਹਰੇਕ ਬੰਦੇ ਦਾ ਐਟੀਟਿਊਡ ਮਾਇੰਡ ਸੈਟ ਔਰ ਪਲੱਸ ਉੱਥੋਂ ਦੇ ਲੋਕ ਕਿੱਦਾਂ ਦੇ ਨੇ ਉਹ ਪਹਿਲਾਂ ਚੈੱਕ ਕਰੋ ਕਿ ਤੁਸੀਂ ਬਿਜ਼ਨਸ ਕਰਨ ਜਾ ਰਹੇ ਹੋ ਲੋਕਾਂ ਦੀ ਸੋਚ ਕਿੱਦਾਂ ਦੀ ਹੈਗੀ ਹੈ ਲੋਕ ਕਿਸ ਤਰ੍ਹਾਂ ਰਹਿੰਦੇ ਹੈਗੇ ਨੇ ਕਿਸ ਤਰ੍ਹਾਂ ਦਾ ਉਹਨਾਂ ਦਾ ਐਟੀਟਿਊਡ ਹੈ ਕੋਈ ਨਵੀਂ ਚੀਜ਼ ਆਉਂਦੀ ਉਹਨੂੰ ਪਸੰਦ ਵੀ ਕਰਦੇ ਜਾਂ ਨਹੀਂ ਕਰਦੇ ਕਿਉਂਕਿ ਬਹੁਤ ਸਾਰੇ ਲੋਕ ਇੱਦਾਂ ਦੇ ਉਸ ਦਿਨ ਵੀ ਇੱਕ ਲੈਵਲ 'ਤੇ ਨੇ ਆਪਣੇ ਇੰਡੀਅਨ ਇਕੋਨਮੀ 'ਚ ਵੀ ਤੁਹਾਨੂੰ ਬਹੁਤ ਸਾਰੇ ਏਰੀਆ ਦੇ ਮਿਲ ਜਾਣਗੇ ਜੋ ਅੱਜ ਦੇ ਟਾਈਮ ਦੇ ਵਿੱਚ ਵੀ ਅੱਗੇ ਇਨਕਰੀਜ਼ ਹੋਣੇ ਸੀ ਸਿਰਫ ਉਸੇ ਲੈਵਲ ਦੇ ਸੈਟਅਪ ਨੇ ਵੀ ਸਾਨੂੰ ਸਿਰਫ ਇੰਨਾ ਹੀ ਕਰਵਾ ਦਿੱਤਾ ਜਾਵੇ ਸਾਡੇ ਲਈ ਬਸ ਉੰਨਾ ਹੀ ਬਹੁਤ ਹੈ ਤਾਂ ਉਹ ਲੈਵਲ ਸਾਨੂੰ ਦੇਖਣਾ ਪੈਂਦਾ ਹੈਗਾ ਜਦੋਂ ਤੁਸੀਂ ਕਹਿੰਦਾ ਲੋਕਾਂ ਦਾ ਐਟੀਟਿਊਡ ਮਾਇੰਡ ਸੈਟ ਔਰ ਲੋਕਾਂ ਨੂੰ ਸਮਝ ਲਓਗੇ ਫਿਰ ਤੁਸੀਂ ਕਹਿੰਦਾ ਆਪਣਾ ਵਰਕ ਪਲੇਸ ਸੈਟਅਪ ਕਰੋਗੇ ਵਰਕ ਪਲੇਸ ਸੈਟਅਪ ਕਰਨ ਵਾਲੇ ਤੁਸੀਂ ਬਿਜ਼ਨਸ ਸਟਾਰਟ ਕਰੋਗੇ ਫਿਰ ਦੇਖੋਗੇ ਕਿ ਸਾਡੇ ਬਿਜ਼ਨਸ ਦੇ ਉੱਪਰ ਇੰਪੈਕਟ ਕੀ ਪੈ ਰਿਹਾ ਅਗਰ ਤਾਂ ਇੰਪੈਕਟ ਬੈਸਟ ਪੈ ਰਿਹਾ ਲੋਕਾਂ ਦੇ ਐਟੀਟਿਊਡ ਦਾ ਉਹਨਾਂ ਦੇ ਕੰਮ ਕਰਨ ਦੇ ਤਰੀਕੇ ਦਾ ਜਾਂ ਫਿਰ ਉਹਨਾਂ ਦੀ ਸੋਚ ਦਾ ਤਾਂ ਫਿਰ ਤੁਹਾਨੂੰ ਬੈਨੀਫਿਟ ਹੁੰਦਾ ਕਿ ਲੋਕ ਤੁਹਾਡੇ ਤੋਂ ਪ੍ਰਭਾਵਿਤ ਹੋਣਗੇ ਔਰ ਬਿਜ਼ਨਸ ਇਜ਼ਲੀ ਬਿਜ਼ਨਸ ਚੱਲ ਜੂਗਾ ਅਗਰ ਤੁਹਾਡੇ ਲੋਕ ਤੁਹਾਡੇ ਨਾਲ ਪ੍ਰਭਾਵਿਤ ਨਹੀਂ ਹੈਗੇ ਤੁਹਾਡਾ ਬਿਜ਼ਨਸ ਆਇਆ ਲੋਕਾਂ ਨੂੰ ਕੋਈ ਫਰਕ ਹੀ ਨਹੀਂ ਹੈ ਕਿ ਕੌਣ ਕਿਹੜੀ ਨਵੀਂ ਚੀਜ਼ ਆਈ ਹੈ ਸਾਨੂੰ ਖਰੀਦਣੀ ਹੀ ਨਹੀਂ ਹੈ ਤਾਂ ਉੱਥੇ ਕਹਿੰਦਾ ਕੋਈ ਬੈਨੀਫਿਟ ਨਹੀਂ ਹੋਣਾ ਵਾਲਾ ਉੱਥੇ ਤੁਹਾਨੂੰ ਆਪਣਾ ਬਿਜ਼ਨਸ ਜੋ ਹੈ ਬੰਦ ਕਰਨ ਦੀ ਲੋੜ ਪੈਣੀ ਹੀ ਪੈਣੀ ਹੈਗੀ ਹੈ ਕੁਛ ਫੈਕਟਰ ਹੁੰਦੇ ਨੇ ਫਾਈਵ ਡਾਇਮੈਂਸ਼ਨ ਆਫ ਕਲਚਰ ਜਦੋਂ ਕਲਚਰ ਦੀ ਗੱਲ ਕਰਾਂਗੇ ਤਾਂ ਸਭ ਤੋਂ ਪਹਿਲਾਂ ਆਉਂਦਾ ਹੈਗਾ ਪਾਵਰ ਡਿਸਟੈਂਸ ਪਾਵਰ ਡਿਸਟੈਂਸ ਮਤਲਬ ਕਿ ਜਿਹੜੇ ਤੁਹਾਡੇ ਕੋਲ ਲੋਕ ਕੰਮ ਕਰ ਰਹੇ ਨੇ ਇੰਪਲੋਈਜ਼ ਨੇ ਚਾਹੇ ਸੁਪੀਰੀਅਰ ਪਰਸਨ ਦੇ ਕੰਮ ਕਰ ਰਹੇ ਨੇ ਤਾਂ ਉਹਦੇ ਵਿੱਚ ਪਾਵਰਸ ਕਿਹਦੇ ਕੋਲ ਹੋਣਗੀਆਂ ਪਾਵਰ ਕਿਸ ਪਰਸਨ ਤੋਂ ਕਿਸ ਲੈਵਲ ਤੱਕ ਜਾਣਗੀਆਂ ਕੌਣ ਪਰਸਨ ਆਪਣੀ ਪਾਵਰ ਨੂੰ ਇੰਟਰਸੈਕਟ ਕਿਸ ਬੇਸ ਨਾਲ ਯੂਜ਼ ਕਰੂਗਾ ਤਾਂ ਇਹ ਚੀਜ਼ ਹਮੇਸ਼ਾ ਦੇਖੀ ਜਾਂਦੀ ਇਟ ਇਜ਼ ਦੀ ਮੇਜਰ ਆਫ ਇੰਪਲੋਈ ਪ੍ਰੈਫਰੈਂਸ ਟੂ ਇੰਟਰੈਕਸ਼ਨ ਬਿਟਵੀਨ ਸੁਪੀਰੀਅਰ ਐਂਡ ਸਬਆਰਡੀਨੇਟਸ ਕਿਉਂਕਿ ਇੰਪਲੋਈ ਦੀ ਪਾਵਰਸ ਹੁੰਦੀਆਂ ਨੇ ਕਿ ਉਹਨਾਂ ਨੂੰ ਸੁਪੀਰੀਅਰ ਲੈਵਲ ਨਾਲ ਇੰਟਰਸੈਕਟ ਕਿੱਦਾਂ ਕਰਨਾ ਜਾਂ ਫਿਰ ਸਬਆਰਡੀਨੇਟ ਨਾਲ ਕਿੱਦਾਂ ਇੰਟਰਸੈਕਟ ਕਰਨਾ ਅਗਰ ਤਾਂ ਲੋਕ ਕੋਆਪਰੇਟਿਵ ਹੋਣਗੇ ਬੈਸਟ ਐਟੀਟਿਊਡ ਹੋਊਗਾ ਤਾਂ ਬਿਜ਼ਨਸ ਵਧੀਆ ਚੱਲ ਸਕਦਾ ਹੈਗਾ ਅਗਰ ਉੱਥੇ ਪਰਸਨ ਕਹੂਗਾ ਕਿ ਮੈਂ ਆਪਣੀ ਚੀਜ਼ ਕਿਸੇ ਨੂੰ ਸਿਖਾਉਣੀ ਨਹੀਂ ਗੜਬੜ ਹੋ ਸਕਦੀ ਦੂਸਰਾ ਅਨਸਰਟੇਨਟੀ ਐਂਡ ਅਵਰਡੈਂਸ ਜਦੋਂ ਵੀ ਕਲਚਰ ਦੀ ਗੱਲ ਕਰੋਗੇ ਤਾਂ ਇਹ ਚੀਜ਼ ਹਮੇਸ਼ਾ ਦੇਖੀ ਜਾਊਗੀ ਕਿ ਲੋਕ ਅਨਸਰਟੇਨਟੀ ਨਾਲ ਕਿੱਦਾਂ ਡੀਲ ਕਰਦੇ ਨੇ ਬਹੁਤ ਸਾਰੇ ਲੋਕ ਤਾਂ ਆਪਣੇ ਕਿ ਅਵੋਇਡ ਕਰਕੇ ਚੱਲਦੇ ਨੇ ਕੋਈ ਨਹੀਂ ਜਦੋਂ ਕੁਛ ਹੋਊਗਾ ਦੇਖ ਲਾਂਗੇ ਮੈਟਰ ਨਹੀਂ ਕਰਦਾ ਹੈਗਾ ਅਗਰ ਉਹਨੂੰ ਆ ਵੀ ਗਈਆਂ ਤਾਂ ਉਹਨੂੰ ਵੀ ਅਵੋਇਡ ਕਰਨਗੇ ਕੁਛ ਲੋਕ ਉਹਨਾਂ ਨੇ ਪਹਿਲਾਂ ਤੋਂ ਹੀ ਅਨਸਰਟੇਨਟੀ ਬਾਰੇ ਪਹਿਲਾਂ ਤੋਂ ਹੀ ਉਤੇਜਿਤ ਰਹਿੰਦੇ ਨੇ ਕਿਉਂਕਿ ਪਤਾ ਕਿ ਫਿਊਚਰ ਅਨਪ੍ਰੈਡਿਕਟੇਬਲ ਹੈ ਕਦੀ ਵੀ ਕੁਛ ਹੋ ਸਕਦਾ ਹੈ ਤਾਂ ਉਹਦੇ ਲਈ ਪਹਿਲਾਂ ਤੋਂ ਹੀ ਰੈਡੀ ਰਹਿਣਾ ਕਿ ਚੀਜ਼ ਵੀ ਮੈਟਰ ਕਰਦੀ ਹੈ ਬਿਜ਼ਨਸ ਦੇ ਕਲਚਰ ਵੀ ਦੂਸਰਾ ਇੰਡੀਵਿਜੁਅਲਿਜ਼ਮ ਐਂਡ ਕਲੈਕਟਿਵਿਜ਼ਮ ਅਸੀਂ ਇਹ ਵੀ ਦੇਖਾਂਗੇ ਕਿ ਜਿਸ ਕਲਚਰ ਤੁਸੀਂ ਬਿਜ਼ਨਸ ਲਗਾ ਰਹੇ ਹੋ ਉੱਥੇ ਦੇ ਲੋਕ ਇਕੱਲੇ ਰਹਿਣਾ ਪਸੰਦ ਕਰਦੇ ਨੇ ਜਾਂ ਫਿਰ ਇਕੱਲੇ ਹੀ ਬਿਜ਼ਨਸ ਕੰਮ ਕਰਨਾ ਪਸੰਦ ਕਰਦੇ ਨੇ ਜਾਂ ਫਿਰ ਕਲੈਕਟਿਵ ਬੇਸ 'ਤੇ ਬਿਜ਼ਨਸ ਪਸੰਦ ਕਰਦੇ ਵੀ ਇਕੱਠੇ ਹੋ ਕੇ ਬੈਨੀਫਿਟ ਹੈ ਜਾਂ ਨੁਕਸਾਨ ਹੈ ਜਦੋਂ ਇਹ ਚੀਜ਼ਾਂ ਬਾਰੇ ਦੇਖ ਲਓਗੇ ਤਾਂ ਬਿਜ਼ਨਸ ਜਿਹੜਾ ਸੈਟਅਪ ਹੋ ਸਕਦਾ ਫਿਰ ਹੈਗਾ ਮੈਸਕੁਲਿਨਿਟੀ ਐਂਡ ਫੈਮਿਨਿਟੀ ਮੈਸਕੁਲਿਨਿਟੀ ਐਂਡ ਫੈਮਿਨਿਟੀ ਮਤਲਬ ਹੋਊਗਾ ਕਿ ਜਦੋਂ ਕਿਸੇ ਬੰਦੇ ਨੂੰ ਕੋਈ ਰੋਲ ਤੁਸੀਂ ਅਸਾਈਨ ਕਰਦੇ ਹੋ ਜਾਂ ਕਿਸੇ ਬੰਦੇ ਨੂੰ ਕੋਈ ਇਫੈਕਟ ਕਰਦੇ ਹੋ
ट्रेंड शाइन कर दी असं उस बेस से अगे जाने जाते। मैं एग्जाम्पल कह कि किसी एरिया के लोग इदा जो धर्म रिगार्ड नहीं कहना इस तो अगे जाना ही नहीं है साडा धर्म सानू यह कहना कि असं फैमिली बिल्ड से काम करना इस तो अगे असं काम करना ही नहीं है साडे फैमिली बिजनेस बिजनेस से काम होंगे ही नहीं है। मैं कुछ एग्जाम्पल मैंने कोई मिंडे को मिले भी इतना दस मैं मिले फैमिली उन्होंने फैमिली की वह कहना कि प्याज में हाथ नहीं लगाते ना वो टच कर जे कि कोई फंक्शन चल रहा है तो वो फंक्शन नहीं जाते हैं इदा की भी कंडीशन कई थे बैरियर रुकावट जो एग्जाम्पल कहते हैं सोच सकते हैं कहना हम कल्चर के काफ़ी चीज रुकावटा ने वो फैमिली बेस ही है फैमिली बेस से जो साड़ी फैमिली करूंगी असं उस तरह कर सकते हैं हफ्ते बड़े घुट जाऊंगे हम सिंगल पर्सन कहना कोई रोल असाइन कर जाए वो कहना मैं एक रोल तो बहुत अगे निकलना है वो भी तो मैटर करता है कल्चर के लास्ट ने का लॉन्ग टर्म एंड शॉर्ट टर्म ओरिएंटेशन किड़े लोग ने जिन्होंने ऊपर आज की चीज का बेनीफिट दिता गया और शॉर्ट टर्म के उन्होंने एक्सैप्ट कर देना उन्होंने अगे ले जाने की कोशिश कर देना बहुत सारे लोग इधर भी होंगे कि अज कुछ सैटअप करा गया लॉन्ग टर्म के जाकर तुम्हें बेनीफिट देना उन्होंने मे बी उन्होंने बार बार ट्रेनिंग की लड़ है जो कुछ चीज थोड़े से मैटर कर देगा किसी भी बिजनेस के सैटअप लिए किसी भी कल्चर को समझने कल्चर जो भी देखोगे किसी भी इकोनमी लैवल से हमेशा लिखअप करा जाऊगा क्योंकि जो इंटरनेशनल बिजनेस की गल करते हैं तो मोस्टली कोई भी कंपनी जो काम करनी है चाहे वो ग्लोबल कंपनी है इंटरनेशनल है चाहे मल्टीनेशनल है वो पहला कल्चर बारे जरूर देख लेंगे भी इतने का कल्चर किस तरह का है लोग कितने के लोगों की सोच कितने की है अलग अलग लैवल के उपर केस ऑफ स्टारबक लिखा हुआ कि स्टारबक कंपनी है 1971 के यूनाइटेड स्टेट की कंपनी है आज के टाइम उनका बिजनेस 76 कंट्री के 30,000 तो ज्यादा स्टोर जो काम आपस दे विच कर रहे हैं 2019 का डाटा लिखा गया भी 4 बिलियन तक का काम जो इन्होंने चीज की बेचते काम हो रहा है लेकिन वो जो तो काम हो रहा था वो देखते हैं परसल साड़ी ग्रोथ कितना की हो रही है मोस्टली तो जो भी कोई कंपनी है वो एग्रीकल्चर डाटा ही बनाती है किस लैवल का कितना साड़ा इंक्रीज हो डाउनफॉल हो उस चेक करते चल रहे हैं। कल्चर तो बाद साडे कोल जिहड़े फैक्टर आते हैं वो आते हैं पोलीटिकल एंड लीगल फैक्टर जो भी कोई इंटरनेशनल बिजनेस गल होगी पोलीटिकल एंड लीगल फैक्टर समझना जरूरी है पोलीटिकल फैक्टर समझोगे तो सोसायटी के गवर्नमेंट का रोल किस तरह का है किस प्रकार के सोसायटी के गवर्नमेंट ने टैक्स लगाए हुए हैं बिजनेस स्टार्टअप करने के लाइसेंस सिस्टम की रखा है लोगों के लिए गवर्नमेंट किस तरह के काम कर रही है प्लस उस तो बाद गवर्नमेंट रिस्क के नाल कितना डील करती है क्योंकि रिस्क तो आते ही होंगे सबनों पता है कि बिजनेस के डाउनफॉल या फिर अपफॉल भी कुछ कभी कुछ भी आ सकता है तो पोलीटिकल की आइडियोलॉजी किस तरह की है आइडियोलॉजी मीनस लोग जो गवर्नमेंट बैठी हैगी है उन्होंने किस तरह के आइडियाज है किस तरह किसी चीज़ को डील कर सकते हैं वो हमेशा मैटर करता है। करंट टाइम जो अभी देखिए कि अब जो पोल्यूशन अज के टाइम के बेरोजगार चल रहे हैं तो अज के टाइम गवर्नमेंट सारिया गवर्नमेंट्स मिलकर एक दिल्ली गवर्नमेंट को पकड़ के बैठी हुई हैं जिम्मे भी छोटे करके इदा का कुछ हो रहा है लेकिन उत्थे इन्हों गवर्नमेंट्स को आइडिया की ने कि पोल्यूशन किस तरह दूर करा जा सकता है इसका कोई बेनीफिट मिल सकता है नहीं मिल सकता जिम्मे एग्जाम्पल हम लास्ट होया भी एक प्लांट कोई इधरले पास लगे भी है शायद बठिंडे वाली साइड तो बठिंडे अगे वाली साइड प्लांट लगे कि जिन्नी पराली निकलती है ये पराली नूं कंपनी यूज करूगी यह भी टेक्नोलॉजी बेस्ड ही काम है तो उत्थे कहंदे ने जो कोई रिस्क आते हैं जब मार्केट के कुछ भी इदा कोई प्रॉब्लम आदि ने तो इकोनमी गवर्नमेंट है उन्होंने आइडियाज की ने यह हमेशा मैटर कराया जाता है क्योंकि जो भी बंदा बिजनेस सैटअप करना चाहोगे कोई कंट्री कंट्री का बिजनेस दूसरी कंट्री जा रहा है तो पोलिटिकल का सपोर्ट होना सब तो ज्यादा जरूरी है जो रोल ऑफ गवर्नमेंट थोड़ा पता लग जाऊगा गवर्नमेंट रिस्क नाल कितना गल करती है अनसर्टेनिटी नाल कितना गल करती है लीगल इन्वायरमेंट किस तरह मीन कानून टैक्स वगैरह कितना लाइसेंस कितना दे तो बिजनेस यही काम होगा कि ऑब्जेक्टिव बनाए जाएंगे उन्होंने ऑब्जेक्टिव कंप्लीट करने लिए स्ट्रैटेजी बनाई जाएंगी स्ट्रैटेजी जो बन जाएंगी तो फिर लास्ट ही साढ़े को मीन निकल कहना कि सू बिजनेस बेनीफिट हो या नुकसान होगा पोलीटिकल लीगल इन्वायरमेंट की गल करेंगे तो सब तो पहला इंडिविजुअलाइजेशन बहुत सारी पोलीटिकल बहुत सारी गवर्नमेंट इदा दी होंगी सिर्फ इंडिविजुअल बेस से काम करना चाहते असी किसी होर कंट्री की कोई सपोर्ट सानू रिक्वायरमेंट नहीं है सारा कुछ साडा अपना ही होगा अगर साडी कंट्री बिजनेस सैटअप करना है तो साडे रूल्स एंड रेगुलेशन के अकॉर्डिंग ही चलना बहुत सारे कंट्री मैं एग्जाम्पल लवा कि कोरियन कंट्रीज इदा दी ने उन्होंने किसी तो कोई सपोर्ट ना कोई मतलब नहीं सब कुछ मीनस अपने हिसाब नाल ही चलते हैं उन्होंने लगता है कि साडा ही राज है जिवें साडी कंट्रीज दे विच है कि असीं जो चाहांगे उन्होंने एक अलग चल सकते हैं। दूसरा करैक्टरिज्म बहुत सारे कंट्रीज इदा कि अगर मिल के काम करांगे जिवें एग्जाम्पल नाटो देश हो गए या फिर यूरोपियन संघ हो गया अभी देखते हैं बहुत सारी कंट्री आपस के चलते हैं वर्ल्ड ट्रेड ऑर्गेनाइजेशन हो गई IMF हो गए इंटरनेशनल मॉनेटरी फंड हो गए इदा संस्थान बनिया हुई हैं जिद 184 कंट्री 210 कंट्री तक लोग कंट्री मिल के बिजनेस आपस कर रहे हैं संस्था काम कर रहे हैं सारी कंट्री आपस लेके आ रहे हैं
ਇਹ ਬਿਜ਼ਨਸ ਹਮੇਸ਼ਾ ਚੈੱਕ ਕਰ ਜਾਊਗਾ ਕਿ ਕੁਛ ਕੰਟਰੀਜ਼ ਦਾ ਆਪਸ ਦੇ ਬਿਜ਼ਨਸ ਹੈ ਵੀ ਜਾਂ ਨਹੀਂ ਹੈ। ਉਸ ਤੋਂ ਬਾਅਦ ਪੋਲੀਟੀਕਲ ਆਈਡੀਓਲੋਜੀ ਪੁਆਇੰਟ ਦੁਆਰਾ ਦੋ ਅੱਗੇ ਪੋਲੀਟੀਕਲ ਦੀ ਆਈਡੀਆਸ ਕੀ ਨੇ, ਅਨਸਰਟੇਨਿਟੀ ਰਿਗਾਰਡਿੰਗ, ਰਿਸਕ ਰਿਗਾਰਡਿੰਗ, ਜਦੋਂ ਕੋਈ ਫੈਕਟਰਸ ਇੱਦਾਂ ਦੇ ਆਉਣਗੇ ਤਾਂ ਗੌਰਮੈਂਟ ਇਸ ਤਰ੍ਹਾਂ ਦੇ ਕੰਮ ਕਰਦੀ ਹੈਗੀ ਹੈ। ਫਿਰ ਹੈਗਾ ਪੋਲੀਟੀਕਲ ਸਪੈਕਟਰਮ, ਪੋਲੀਟੀਕਲ ਸਪੈਕਟਰਮ ਨੂੰ ਅਗਰ ਗੱਲ ਕਰੀਏ ਦੋ ਤਰੀਕੇ ਨਾਲ ਦੇਖ ਸਕਦੇ ਹਾਂ, ਡੈਮੋਕਰੇਸੀ ਨਾਲ ਵੀ ਦੇਖ ਸਕਦੇ ਹਾਂ, ਆਟੋਕਰੇਟਿਕ ਨਾਲ ਵੀ ਦੇਖ ਸਕਦੇ ਹਾਂ। ਸਭ ਤੋਂ ਪਹਿਲਾਂ ਡੈਮੋਕਰੇਟਿਕ ਨਾਲ ਦੇਖਦੇ ਹਾਂ ਕਿ ਰਿਐਕਸ਼ਨਲੀ, ਜਦੋਂ ਕੋਈ ਪ੍ਰੋਬਲਮ ਆਊਗੀ ਤਾਂ ਗੌਰਮੈਂਟ ਕਿਸ ਤਰ੍ਹਾਂ ਰਿਐਕਸ਼ਨ ਕਰਦੀ ਹੈ। ਦੂਸਰਾ ਕੰਜ਼ਰਵੇਟਿਵ, ਬਹੁਤ ਸਾਰੇ ਪ੍ਰੋਬਲਮਸ ਗੌਰਮੈਂਟ ਇੱਦਾਂ ਦੀਆਂ ਹੁੰਦੀਆਂ ਨੇ ਕਿ ਪ੍ਰੋਬਲਮ ਆਈਆਂ ਹੋਣ, ਆਈਆਂ ਤਾਂ ਉਹਨਾਂ ਨੂੰ ਡੀਲ ਕਰਿਆ, ਡੀਲ ਕਰਨ ਤੋਂ ਬਾਅਦ ਉਹਨੂੰ ਖਤਮ ਕੀਤਾ, ਔਰ ਆਪਣੇ ਕੰਪਨੀ ਕੰਟਰੀ ਲੈਵਲ 'ਤੇ ਕਦੇ ਵੀ ਪ੍ਰੋਬਲਮ ਜਨਰੇਟ ਨਾ ਹੁੰਦੇ ਹਨ। ਜਦੋਂ ਕੋਈ ਪ੍ਰੋਬਲਮ ਆਊਗੀ ਪਤਾ ਹੀ ਹੈ ਕਿ ਪ੍ਰੋਬਲਮਸ ਆਉਂਦੀ ਰਹਿੰਦੀ ਹੈਗੀ ਨੇ, ਉਹਨਾਂ ਪ੍ਰੋਬਲਮਸ ਨਾਲ ਡੀਲ ਕਿਸ ਤਰ੍ਹਾਂ ਕਰਨਾ। ਥਰਡ, ਲਿਬਰਲ, ਬਹੁਤ ਸਾਰੇ ਗੌਰਮੈਂਟ ਇੱਦਾਂ ਦੀ ਹੁੰਦੇ ਨੇ ਸਿਰਫ ਆਜ਼ਾਦੀ ਨਾਲ ਹੀ ਕੰਮ ਕਰਨਾ ਪਸੰਦ ਕਰਦੇ ਹਨ, ਕੋਈ ਮੈਟਰ ਨਹੀਂ ਕਰਦਾ ਕਿ ਕਿਤੇ ਕੋਈ ਸਟ੍ਰਾਈਕਸ ਹੋ ਰਹੀਆਂ, ਲੋਕ ਆਊਟ ਹੋ ਰਹੇ, ਹੜਤਾਲ ਹੋ ਰਹੀ ਹੈ, ਸਭ ਨੂੰ ਇੱਕ ਚਾਂਸ ਦੇਣਾ ਕਿ ਆਓ ਬਿਜ਼ਨਸ ਸਪੈਂਡ ਕਰਨ ਦਾ ਬੈਨੀਫਿਟ ਦੇਣਾ, ਕਿਉਂਕਿ ਡੈਮੋਕਰੇਟਿਵ ਗੌਰਮੈਂਟ ਆਪਣੀ ਐਗਜ਼ਾਮਪਲ ਗੌਰਮੈਂਟ ਦੇ, ਸਾਡੀ ਗੌਰਮੈਂਟ ਡੈਮੋਕਰੇਟਿਵ ਵੀ ਆਟੋਕਰੇਟਿਵ ਵੀ ਹੈ, ਕਿਸੇ ਵੀ ਕੰਟਰੀ ਨੂੰ ਰੋਕਿਆ ਨਹੀਂ ਜਾਂਦਾ, ਬਲਕਿ ਖੁਦ ਮੇਲੇ ਲਗਾਏ ਜਾਂਦੇ ਨੇ, ਫੋਰਨ ਡਾਇਰੈਕਟ ਇਨਵੈਸਟਮੈਂਟ ਕਰਵਾਉਣੀ ਹੈ, ਕੋਈ ਕੰਟਰੀ ਬਿਜ਼ਨਸ ਸੈਟਅਪ ਕਰਨੀ ਚਾਹੁੰਦੀ ਨੇ ਇੰਡੀਆ ਦੇ ਵਿੱਚ, ਤਾਂ ਇਜ਼ਲੀ ਬਿਜ਼ਨਸ ਸੈਟਅਪ ਕਰ ਵੀ ਸਕਦੀ ਹੈ। ਇੱਕ ਆਉਂਦੀ ਆਟੋਕਰੇਟਿਵ ਗੌਰਮੈਂਟ, ਆਟੋਕਰੇਟਿਵ ਗੌਰਮੈਂਟ ਕੀ ਹੋਊਗੀ, ਸਭ ਤੋਂ ਪਹਿਲਾਂ ਅਥੋਰਿਟੀਆਂ, ਅਥੋਰਿਟੀਆਂ ਦਾ ਮੀਨਸ ਖੁਦ ਸਿਰਫ ਅਥੋਰਟੀ ਦਾ ਕੰਮ ਕਰ, ਅਥੋਰਟੀ ਰਹਿਣੀ ਹੈ, ਬਿਜ਼ਨਸ ਇੱਦਾਂ ਚੱਲਣਗੇ ਜੀ, ਇਹ ਰੂਲਸ ਨੇ, ਉਸਨੇ ਟੈਕਸ ਤੁਸੀਂ ਪੇ ਕਰਨਾ ਹੈ, ਬਾਕੀ ਸਾਰਾ ਕੰਮ ਜੋ ਹੈ ਬਿਜ਼ਨਸ ਚਲਾਉਣ ਵਾਲੇ ਦਾ ਹੋਊਗਾ, ਕਿਉਂਕਿ ਬਿਜ਼ਨਸ ਕਿੱਦਾਂ ਸੈਟਅਪ ਕਰ ਰਹੇ ਨੇ, ਜੋ ਕੁਝ ਮਰਜ਼ੀ ਕਰਦੇ ਜਾਣ, ਸਿਰਫ ਗੌਰਮੈਂਟ ਲਈ ਹੀ ਕੰਮ ਕਰਦੇ ਜਾਣ। ਫੈਸ਼ਨਿਸਟ, ਕਮਿਊਨਿਸਟ ਐਂਡ ਟਾਈਪਸ, ਫੈਸ਼ਨਿਸਟ ਮੀਨਸ ਅਗਰ ਪ੍ਰੋਬਲਮਸ ਆਉਣਗੀਆਂ ਤਾਂ ਉਹਨਾਂ ਨੂੰ ਫੇਸ ਕਰਨ ਵਾਲੀ ਗੌਰਮੈਂਟ ਹੋਣੀ ਚਾਹੀਦੀ ਹੈ, ਪ੍ਰੋਬਲਮਸ ਆਉਣੀਆਂ ਇਕੋਨਮੀ, ਸਾਨੂੰ ਪਤਾ ਹੀ ਕਿ ਜਦੋਂ ਕੋਈ ਪ੍ਰੋਬਲਮਸ ਆਉਣਗੀਆਂ ਉਹਨਾਂ ਨੂੰ ਡੀਲ ਕਰਿਆ ਜਾ ਸਕਦਾ ਹੈਗਾ। ਕਮਿਊਨਿਸਟ ਆਲਵੇਜ ਲੋਕਾਂ ਦੇ ਵਿੱਚ ਰਹਿ ਕੇ, ਲੋਕਾਂ ਦੀ ਸੋਚ ਨੂੰ ਸਮਝ ਕੇ, ਲੋਕਾਂ ਦੇ ਨਾਲ ਹੀ ਲੋਕਾਂ ਦੇ ਫਾਇਦੇ ਲਈ ਕੰਮ ਕਰਨ ਵਾਲੀਆਂ ਗੌਰਮੈਂਟਸ ਕਮਿਊਨਿਸਟ ਗੌਰਮੈਂਟਸ ਹੋ ਸਕਦੀਆਂ ਨੇ। ਡਿਕਟੋਰਸ਼ਿਪ, ਜਦੋਂ ਕਿਤੇ ਲੋੜ, ਡਿਫਰੈਂਸ ਬੇਸ ਦੀ ਲੋੜ, ਜਾਂ ਲੋਕਾਂ ਨੂੰ ਅਲੱਗ ਅਲੱਗ ਕਰਨ ਦੀ ਲੋੜ ਹੋਵੇ, ਜਾਂ ਕਿਸੇ ਲੈਵਲ 'ਤੇ ਕਿਸੇ ਲੈਵਲ ਨੂੰ ਅਪਲਿਫਟ ਕਰਨਾ, ਡਾਊਨਫੋਲ ਕਰਨਾ, ਇਹ ਕੰਮ ਕਰਨਾ। ਜਿਵੇਂ ਇਗਜ਼ਾਮਪਲ ਮੈਂ ਕਹਾਂ ਬਿਜ਼ਨਸ ਦੇ ਵਿੱਚ, ਬਿਜ਼ਨਸ ਦੇ ਵਿੱਚ ਅਸੀਂ ਮੋਸਟਲੀ ਦੇਖਦੇ ਹਾਂ ਸਾਰੇ ਬਿਜ਼ਨਸ ਨੂੰ ਟੈਕਸ ਤਾਂ ਲੱਗਦੇ ਹੀ ਲੱਗਦੇ ਨੇ। ਸਿੰਪਲ ਹੀ ਹੈ ਕਿ ਸਾਰੇ ਜੋ ਵੀ ਬਿਜ਼ਨਸ ਚੱਲਦੇ ਨੇ ਆਪਣਾ ਟੈਕਸ, ਜੋ ਸੇਲ ਬੇਸ ਟੈਕਸ ਬਣਦੇ ਨੇ ਜਾਂ ਕੋਈ ਹੋਰ ਟੈਕਸ ਬਣਦੇ ਨੇ, ਸਭ ਪੇ ਕਰਦੇ ਨੇ। ਲੇਕਿਨ ਸਾਡੀ ਇਕੋਨਮੀ ਦੇ ਵਿੱਚ ਗੌਰਮੈਂਟ ਨੇ ਇਹ ਵੀ ਸੈਟਅਪ ਕੀਤਾ ਫਰੀ ਟ੍ਰੇਡ ਜ਼ੋਨ, ਜਾਂ ਫਿਰ ਸਪੈਸ਼ਲ ਇਕਨੋਮਿਕ ਜ਼ੋਨ SEZ, ਜਾਂ ਫਿਰ FTZ, ਜਿਹੜੇ ਉਹ ਜ਼ੋਨ ਬਣਾਏ ਗਏ ਨੇ ਗੁਜਰਾਤ ਦੇ ਵਿੱਚ, ਕਾਂਡਲਾ, ਕੱਛ, ਨੋਇਡਾ, ਮਹਾਰਾਸ਼ਟਰਾ ਦੇ ਵਿੱਚ ਵੀ ਕੁਛ ਇੱਦਾਂ ਦੇ ਹੈਗੇ ਨੇ, ਤਾਂ ਉਹ ਜਿਹੜੇ ਜ਼ੋਨ ਨੇ ਉਹਦੇ ਵਿੱਚ ਲਿਖਿਆ ਹੋਇਆ ਕਿ ਫਰੀ ਐਕਸਪੋਰਟ ਜ਼ੋਨ ਕਹਿ ਸਕਦੇ, ਜਿਹਨੂੰ ਅਸੀਂ ਫਰੀ ਟ੍ਰੇਡ ਜ਼ੋਨ। ਅਗਰ ਤੁਸੀਂ ਐਕਸਪੋਰਟ ਦਾ ਕੰਮ ਕਰੋਗੇ ਤੁਹਾਡੇ ਉੱਪਰ ਕੋਈ ਵੀ ਟੈਕਸ ਨਹੀਂ, ਤਾਂ ਗੌਰਮੈਂਟ ਇਸ ਤਰ੍ਹਾਂ ਦੀਆਂ ਵੀ ਹੋਣੀ ਚਾਹੀਦੀ ਹੈਗੀ ਨੇ, ਜਿਹੜੀ ਲੈਵਲ 'ਤੇ ਕੁਛ ਐਕਸਟਰਾ ਕਰਨ ਦੀ ਲੋੜ ਹੈ ਤੇ ਮੈਟਰ ਕਰਦਾ। ਜਦੋਂ ਵੀ ਕੋਈ ਇੰਟਰਨੈਸ਼ਨਲ ਬਿਜ਼ਨਸ ਦੀ ਗੱਲ ਕਰਾਂਗੇ ਤਾਂ ਜਿੱਥੇ ਕਲਚਰ ਦੇਖਿਆ ਗਿਆ ਉੱਥੇ ਗੌਰਮੈਂਟ ਦੇ ਲੈਵਲ 'ਚ ਵੀ ਜ਼ਰੂਰ ਚੈੱਕ ਕਰੇ ਜਾਣਗੇ ਕਿ ਗੌਰਮੈਂਟ ਕਿਸ ਬੇਸ 'ਤੇ ਕਿਸ ਤਰ੍ਹਾਂ ਦੇ ਕੰਮ ਕਰਦੇ ਚਲੇ ਜਾ ਰਹੀ ਹੈ। ਪੋਲੀਟੀਕਲ ਰਿਸਕ ਵੀ ਜ਼ਰੂਰ ਹੁੰਦੇ ਨੇ, ਜਦੋਂ ਕਹਿੰਦਾ ਕਿਸੇ ਗੌਰਮੈਂਟ ਦੀ ਗੱਲ ਕਰਦੇ ਤਾਂ ਪੋਲੀਟੀਕਲ ਰਿਸਕ ਵਿੱਚ ਕਿਹੜੇ ਕਿਹੜੇ ਰਿਸਕ ਹੋ ਸਕਦੇ ਨੇ। ਸਭ ਤੋਂ ਪਹਿਲਾਂ ਸਿਸਟਮੈਟਿਕ ਰਿਸਕ, ਸਿਸਟਮੈਟਿਕ ਰਿਸਕ ਜਿਹਦਾ ਸਿਸਟਮ, ਤੁਹਾਨੂੰ ਪਤਾ ਹੀ ਹੁੰਦਾ ਕਿ ਹਰ ਸਾਲ ਕੋਈ ਚੀਜ਼ ਇੱਕ ਵਾਰ ਆਉਂਦੀ ਹੀ ਆਉਂਦੀ ਹੈਗੀ। ਕੋਈ ਮੈਂ ਐਗਜ਼ਾਮਪਲ ਕਹਾਂ ਕਿ ਕੋਈ ਗੌਰਮੈਂਟ ਚੱਲੀ ਜਾਂਦੀ, ਤੁਸੀਂ ਸਿੰਪਲ ਨਵੀਂ ਇਕਾਨਮੀ ਦੇ ਵਿੱਚ ਹਰ ਸਾਲ ਜੇ ਤੁਹਾਨੂੰ ਪਤਾ ਕਿ ਹੜ੍ਹ ਆਉਣੇ ਹੀ ਹੜ੍ਹ ਆਉਣੇ, ਤੂਫਾਨ ਆਉਂਦਾ ਹੀ ਆਉਂਦਾ ਹੈਗਾ, ਜਦੋਂ ਬਾਰਿਸ਼ ਦਾ ਟਾਈਮ ਆਏਗਾ। ਕੁਛ ਏਰੀਆ ਇੱਦਾਂ ਦੇ ਹੈਗੇ ਨੇ ਕਿ ਉਹ ਪਾਣੀ ਦੇ ਵਿੱਚ ਡੁੱਬਦੇ ਹੀ ਡੁੱਬਦੇ ਨੇ ਹਰ ਸਾਲ, ਤਾਂ ਗੌਰਮੈਂਟ ਉਹਨਾਂ ਨਾਲ ਕਿਸ ਤਰ੍ਹਾਂ ਡੀਲ ਕਰ ਰਹੀ ਹੈਗੀ ਹੈ। ਦੂਸਰਾ ਪ੍ਰੋਸੀਜਨਲ ਰਿਸਕ, ਪ੍ਰੋਸੀਜਨਲ ਰਿਸਕ ਮੀਨਸ ਜਦੋਂ ਕੋਈ ਕੰਮ ਸਟਾਰਟ ਹੋ ਗਿਆ ਤਾਂ ਕੰਮ ਚੱਲਦੇ ਦੇ ਵਿੱਚ ਉਹ ਰਿਸਕ ਜੋ ਆਉਣਗੇ, ਮੈਂ ਐਗਜ਼ਾਮਪਲ ਨੂੰ ਪੈਸੇ ਦੇ ਜਾਓ ਫਲਾ ਗਿਆ, ਕੀਮਤਾਂ ਘੱਟ ਗਈਆਂ, ਮਾਰਕੀਟ ਦੇ ਵਿੱਚ ਇਨਫਲੇਸ਼ਨ ਆ ਗਈ ਜਾਂ ਕੀਮਤਾਂ ਬਹੁਤ ਜ਼ਿਆਦਾ ਵੱਧ ਗਈਆਂ, ਤਾਂ ਉਸ ਟਾਈਮ 'ਤੇ ਕਹਿੰਦਾ ਅਸੀਂ ਰਿਸਕ ਨੂੰ ਕਿੱਦਾਂ ਡੀਲ ਕਰਦੇ ਹਾਂ, ਇਹ ਗੌਰਮੈਂਟ ਮੈਟਰ ਕਰਦੇ ਹਾਂ। ਪਿੱਛੇ ਜੇ ਹੋਇਆ ਸੀ ਜਿਵੇਂ ਐਗਜ਼ਾਮਪਲ ਖਾਣ ਪੀਣ ਦੇ ਸਮਾਨ ਦੇ ਵਿੱਚ ਹੀ ਬਹੁਤ ਜ਼ਿਆਦਾ ਮਹਿੰਗਾਈ ਆਈ ਸੀਗੀ। ਐਗਜ਼ਾਮਪਲ ਲਈ ਅਸੀਂ ਟਮਾਟਰ, ਪਿਆਜ਼ ਜਾਂ ਫਿਰ ਸਬਜ਼ੀਆਂ, ਉਸ ਤੋਂ ਇਲਾਵਾ ਖਾਣ ਪੀਣ ਦੇ ਤੇਲ, ਦਾਲਾਂ ਬਹੁਤ ਸਾਰੀਆਂ ਮਹਿੰਗੀਆਂ ਸੀ, ਤਾਂ ਉਸ ਟਾਈਮ 'ਤੇ ਗੌਰਮੈਂਟ ਨੇ ਕਿਸ ਤਰ੍ਹਾਂ ਡੀਲ ਕੀਤਾ। ਪੈਟਰੋਲ ਦੀਆਂ ਕੀਮਤਾਂ ਕਿੰਨੀਆਂ ਅੱਗੇ ਜ਼ਿਆਦਾ ਵਧੀਆਂ ਸੀਗੀਆਂ ਉਸ ਟਾਈਮ 'ਤੇ ਗੌਰਮੈਂਟ ਕਹਿੰਦੀ, ਪ੍ਰੋਸੀਜਰ ਰਿਸਕ ਆ ਜਾਂਦੇ। ਉਸ ਤੋਂ ਬਾਅਦ ਡਿਸਟਰਪਟਿਵ ਪੋਲੀਟੀਕਲ ਰਿਸਕ ਕੀ ਹੋਣਗੇ, ਜਦੋਂ ਗੌਰਮੈਂਟ ਕਹਿੰਦਾ ਆਪਣੀ ਪ੍ਰੋਪਰਟੀ ਰਾਈਟ ਆਫ ਫੋਰਨ ਕੰਪਨੀਜ਼, ਕਿਉਂਕਿ ਇੱਦਾਂ ਹੁੰਦਾ ਕਿ ਜਦੋਂ ਸਾਡੇ ਆਪਣੇ ਰਾਈਟਸ ਨੇ ਫੋਰਨ ਕੰਟਰੀ ਨਾਲ ਅਸੀਂ ਬਿਜ਼ਨਸ ਕਰਨ ਜਾ ਰਹੇ ਹੈਗੀਆਂ, ਤਾਂ ਸਾਡੇ ਆਪਣੇ ਜੋ ਪ੍ਰੋਪਰਟੀ ਰਾਈਟ ਨੇ ਉਹਨੂੰ ਅਸੀਂ ਕਿਸ ਤਰ੍ਹਾਂ ਦਿਖਾਉਂਦੇ ਹੈਗੇ ਹਾਂ ਕਿ ਇਹ ਚੀਜ਼ ਸਾਡੀ ਸਿਰਫ ਆਪਣੀ ਹੈ, ਜੋ ਅਗਰ ਕੰਮ ਹੋਊਗਾ ਤਾਂ ਇੰਡੀਆ ਦੇ ਨੇਮ ਦੇ ਨਾਲ ਹੀ ਹੋਊਗਾ, ਇੱਦਾਂ ਨਹੀਂ ਹੈ ਕਿ ਹੋਰ ਕੰਟਰੀ ਦਾ ਨਾਮ ਅੱਗੇ ਆਊਗਾ। ਮੈਂ ਐਗਜ਼ਾਮਪਲ ਕਹਾਂ ਤਾਂ ਜਿਵੇਂ ਹੁਣ ਕੋਵਿਡ ਟਾਈਮ 'ਤੇ ਵੈਕਸੀਨੇਸ਼ਨ ਬਣੀਆਂ ਸੀਗੀਆਂ, ਜੋ ਇੰਡੀਅਨ ਕੰਟਰੀ ਦੀ ਵੈਕਸੀਨੇਸ਼ਨ ਨੇ ਉਹਦੇ ਵਿੱਚ ਹੈ ਤਾਂ ਨਾਮ ਤਾਂ ਹੋਰ ਕੰਟਰੀਆਂ ਦੇ ਮਿਲ ਕੇ ਨਾਲ ਬਿਜ਼ਨਸ ਕਰਦੇ, ਲੇਕਿਨ ਨਾਮ ਉੱਥੇ ਇੰਡੀਆ ਦਾ ਹੀ ਆ ਜਾਂਦਾ ਵੀ ਸਾਡੇ ਪ੍ਰੋਪਰਟੀ ਰਾਈਟ ਨੂੰ ਵੀ ਸਾਡਾ ਨਾਮ ਅੱਗੇ ਆਊਗਾ ਤਾਂ ਸਾਨੂੰ ਬੈਨੀਫਿਟ ਹੋਣਾ।
ਕਾਮਨ ਲਾ ਜਿਹੜੀ ਸਾਰੀ ਕੰਟਰੀ ਦੇ ਵਿੱਚ ਕਾਮਨ ਲਾ ਚੱਲ ਰਿਹਾ ਹੁੰਦਾ ਰੂਲ ਕਿੱਦਾਂ ਫੋਲੋ ਹੋ ਰਿਹਾ ਸੀ ਵੱਲੋਂ ਮੰਨ ਲਓ ਕੋਈ ਕੰਟਰੀ ਦੇ ਵਿੱਚ ਕਿਸੇ ਵਗੈਰਾ ਦਾ ਕੋਈ ਧੋਖਾਧੜੀ ਹੋ ਜਾਂਦੀ ਹੈ ਤਾਂ ਕੀ ਸਜ਼ਾ ਹੋਊਗੀ ਕਿੰਨੇ ਜੁਰਮਾਨਾ ਲੱਗ ਸਕਦਾ ਹੈਗਾ ਥਰੋਕੈਟਿਕ ਲਾਅ ਥਰੋਕੈਟਿਕ ਲਾਅ ਮੀਨਸ ਅਗਰ ਕੋਈ ਟੈਕਨ ਰਿਲੀਜੀਅਸ ਟੀਚਿੰਗਸ ਹੈ ਜਾਂ ਕੋਈ ਹੋਰ ਤੁਹਾਨੂੰ ਕਿੱਦਾਂ ਲੱਗਦਾ ਕਿ ਅੱਤਵਾਦ ਦੀ ਟ੍ਰੈਂਡਿੰਗ ਹੈ ਤੁਸੀਂ ਉਹਦੇ ਨਾਲ ਕਿੱਦਾਂ ਡੀਲਿੰਗ ਕਰਦੇ ਹੋ ਪਤਾ ਕੀ ਕਾਨੂੰਨ ਹੋ ਸਕਦੇ ਨੇ ਕਸਟਮਰੀ ਲਾਅ ਵਪਾਰ ਕਰਨ ਦੇ ਵਿੱਚ ਤੁਹਾਡੇ ਕੀ ਕਾਨੂੰਨ ਬਣੇ ਹੋਏ ਨੇ ਉਹ ਚੀਜ਼ ਮੈਟਰ ਕਰਦੀਆਂ ਨੇ ਉਸ ਤੋਂ ਬਾਅਦ ਮਿਕਸਡ ਲੀਗਲ ਸਾਡੀ ਇਕਾਨਮੀ ਦੇ ਸਾਰੇ ਦਾ ਕਾਨੂੰਨ ਬਣਨ ਦਾ ਉਹਦਾ ਕਿਸ ਤਰ੍ਹਾਂ ਡੀਲ ਹੋ ਰਿਹਾ ਉਹਦੇ ਲਈ ਕਿਹੜੀਆਂ ਸੰਸਥਾਨ ਬਣੀਆਂ ਹੋਈਆਂ ਨੇ ਬਿਜ਼ਨਸ ਦੇ ਵਿੱਚ ਹਮੇਸ਼ਾ ਇਹ ਚੀਜ਼ਾਂ ਵੀ ਚੈੱਕ ਕਰੀਆਂ ਜਾਣਗੀਆਂ ਥਰਡ ਆਉਂਦਾ ਹੈਗਾ ਇਕਨੋਮਿਕ ਫੈਕਟਰ ਜਦੋਂ ਕਿਸੇ ਕੰਟਰੀ ਦੇ ਵਿੱਚ ਕਹਿੰਦਾ ਬਿਜ਼ਨਸ ਦੀ ਗੱਲ ਕਰਾਂਗੇ ਤਾਂ ਇਕਨੋਮਿਕ ਫੈਕਟਰ ਵੀ ਹਮੇਸ਼ਾ ਦੇਖਿਆ ਜਾਂਦਾ ਇਕਨੋਮਿਕ ਫੈਕਟਰ ਦੇ ਵਿੱਚ ਮੀਨਸ ਇਕਾਨਮੀ ਡਿਵੋਲਵਡ ਹੈ ਡਿਵੋਲਪਿੰਗ ਹੈ ਜਾਂ ਫਿਰ ਅੰਡਰ ਡਿਵੈਲਪਿੰਗ ਹੈ ਇਹ ਹਮੇਸ਼ਾ ਦੇਖਿਆ ਜਾਂਦਾ ਕਿਉਂਕਿ ਜਦੋਂ ਤੁਸੀਂ ਕੋਈ ਕੰਟਰੀ ਦੀ ਗੱਲ ਕਰੋ ਇਕਨੋਮਿਕ ਦੇ ਵਿੱਚ ਕੀ ਹੁੰਦਾ ਜੀ ਡੀ ਪੀ ਲੈਵਲ NNP ਲੈਵਲ ਨੈਸ਼ਨਲ ਇਨਕਮ ਲੈਵਲ ਪਰ ਕੈਪੀਟਲ ਇਨਕਮ ਲੈਵਲ ਇਨਵੈਸਟਮੈਂਟ ਸੇਵਿੰਗ ਲੋਕਾਂ ਦਾ ਲਿਵਿੰਗ ਸਟੈਂਡਰਡਸ ਲਾ ਕੇ ਲੋਕਾਂ ਦੀ ਐਜੂਕੇਸ਼ਨ ਸਭ ਕੁਛ ਇਹਦੇ ਵਿੱਚ ਆ ਜਾਂਦਾ ਹੈਗਾ ਜਦੋਂ ਇੰਟਰਨੈਸ਼ਨਲ ਬਿਜ਼ਨਸ ਸੈਟਅਪ ਕਰਨਾ ਹੈ ਤਾਂ ਹਮੇਸ਼ਾ ਇਕਾਨਮੀ ਦੇਖੀ ਜਾਊਗੀ ਕਿ ਇਕਾਨਮੀ ਕਿਸ ਤਰ੍ਹਾਂ ਦੀ ਹੈਗੀ ਜਦੋਂ ਤੁਹਾਨੂੰ ਇਕਾਨਮੀ ਦੀ ਨੌਲੇਜ ਹੋ ਜੂਗੀ ਇਕਾਨਮੀ 'ਚ ਕਿੰਨੇ ਪ੍ਰਕਾਰ ਡੇਲੀ ਲੈਵਲ ਦੇ ਚੇਂਜਸ ਆਉਂਦੇ ਨੇ ਤਾਂ ਓਬਜੈਕਟਿਵ ਸੈਟਅਪ ਕਰਕੇ ਤੁਸੀਂ ਸਟ੍ਰੈਟਜੀ ਬਣਾ ਕੇ ਬਿਜ਼ਨਸ ਸੈਟਅਪ ਕਰ ਸਕਦੇ ਹੋ ਤਾਂ ਲਿਖਿਆ ਵੀ ਕ੍ਰਿਟੀਕਲ ਐਨਾਲਿਸਿਸ ਕਰਾਂਗੇ ਸਭ ਤੋਂ ਪਹਿਲਾਂ ਦੇਖਾਂਗੇ ਕਹਿੰਦਾ ਵੀ ਡਿਵੈਲਪਿੰਗ ਇਕਾਨਮੀ ਹੈ ਜਾਂ ਫਿਰ ਡਿਵੈਲਪਡ ਇਕਾਨਮੀ ਹੈ ਜਾਂ ਫਿਰ ਇਕਾਨਮੀ ਇਨ ਟ੍ਰਾਂਜੀਸ਼ਨ ਹੈ ਬਹੁਤ ਸਾਰੀ ਇਕਾਨਮੀਸ ਇੱਦਾਂ ਦੀ ਹੁੰਦੀਆਂ ਜਿਹੜੀਆਂ ਪਹਿਲਾਂ ਤਾਂ ਡਿਵੈਲਪਡ ਨਹੀਂ ਜਿਵੇਂ ਸੀਗੀ ਵੀ US ਇਕਾਨਮੀ ਇਹ ਡਿਵੈਲਪਡ ਇਕਾਨਮੀ ਅਸੀਂ ਇਹਨੂੰ ਡਿਵੈਲਪਿੰਗ ਨਹੀਂ ਕਹਿ ਸਕਦੇ ਕਿਉਂਕਿ ਅੱਜ ਦੇ ਟਾਈਮ 'ਚ ਇਹਨਾਂ ਦਾ ਬਹੁਤ ਅੱਗੇ ਔਰ ਲੈਵਲ ਹੈ ਹਰ ਜਗ੍ਹਾ 'ਤੇ ਇਹਨਾਂ ਦਾ ਡੋਲਰ 'ਚ ਹਰ ਜਗ੍ਹਾ 'ਤੇ ਚੱਲਦਾ ਵੀ ਹੈਗਾ ਡਿਵੈਲਪਿੰਗ ਇਕਾਨਮੀ ਜਿਵੇਂ ਸਾਡੀ ਇੰਡੀਅਨ ਇਕਾਨਮੀ ਹੈ ਇਹ ਡਿਵੈਲਪਿੰਗ ਇਕਾਨਮੀ ਹੈ ਜਿਹਦੇ ਜਿਵੇਂ ਜੋ ਟਾਰਗੇਟ ਅਸੀਂ ਸੈਟਅਪ ਕੀਤੇ ਹੋਏ ਇਹਨਾਂ ਨੂੰ ਅਸੀਂ ਅਚੀਵ ਕਰਦੇ ਚਲੇ ਜਾ ਰਹੇ ਹਾਂ ਉਹ ਅੱਗੇ ਅੱਗੇ ਵੱਧਦੇ ਚਲੇ ਜਾ ਰਹੇ ਹੈਗੇ ਇੱਕ ਹੈਗੀ ਇਕਾਨਮੀ ਇਨ ਟ੍ਰਾਂਜੀਸ਼ਨ ਜਿਹੜੀ ਇਕਾਨਮੀ ਹਜੇ ਹੁਣ ਸਟਾਰਟ ਹੋਈਆਂ ਨੇ ਬਿਜ਼ਨਸ ਕਰਨ ਦੇ ਵਿੱਚ ਜਾਂ ਫਿਰ ਅੱਜ ਤੋਂ ਵੀ ਉਹਨਾਂ ਨੇ ਕੁਛ ਕੰਮ ਸਟਾਰਟ ਕੀਤੇ ਉਹਨਾਂ ਨੂੰ ਇਕਾਨਮੀ ਇਨ ਟ੍ਰਾਂਜੀਸ਼ਨ ਵੀ ਕਹਿ ਸਕਦੇ ਹੈਗੇ ਜਦੋਂ ਵੀ ਤੁਸੀਂ ਕਹਿੰਦਾ ਇਹਨਾਂ ਚੀਜ਼ਾਂ ਦੀ ਗੱਲ ਕਰੋਗੇ ਤਾਂ ਇਹਨਾਂ ਵੀ ਸਾਰੀਆਂ ਚੀਜ਼ਾਂ ਮੈਂ ਤੁਹਾਨੂੰ ਪਹਿਲਾਂ ਤੋਂ ਹੀ ਕਹਿਤਾ ਕਿ ਇਕਾਨਮੀਸ ਦੇ ਵਿੱਚ ਸਭ ਕੁਛ ਦੇਖਿਆ ਜਾਊਗਾ ਕਿ ਪਰ ਬੰਦੇ ਦੀ ਇਨਕਮ ਕੀ ਹੈ ਇਨਵੈਸਟਮੈਂਟ ਲੈਵਲ ਕੀ ਹੈ ਲੋਕਾਂ ਦਾ ਸਟੈਂਡਰਡ ਕੀ ਹੈ ਕਿਵੇਂ ਕਿਤੇ ਖਤਰ ਲੋਕ ਕਿੰਨੇ ਨੀਚੇ ਹੈਗੇ ਨੇ ਇਕਾਨਮੀ ਸਿਸਟਮ ਜਿਹੜੇ ਹੋਣਗੇ ਉਹ ਤਿੰਨ ਪ੍ਰਕਾਰ ਦੇ ਹੋ ਸਕਦੇ ਨੇ ਸਭ ਤੋਂ ਪਹਿਲਾਂ ਕਹਿੰਦਾ ਕਮਾਂਡ ਇਕਾਨਮੀ ਕੀ ਹੋਊਗੀ ਗੌਰਮੈਂਟ ਰੂਲਸ ਰੈਗੂਲੇਸ਼ਨ ਬਣਾ ਰਹੀ ਹੈ ਸਭ ਲਈ ਬਟ ਬਣਾ ਰਹੀ ਹੈ ਸਭ ਲੋਕਾਂ ਦਾ ਪਰ ਫੋਲੋ ਹੁੰਦਾ ਹੈਗਾ ਮਿਕਸ ਇਕਾਨਮੀ ਗੌਰਮੈਂਟ ਕਹਿੰਦਾ ਜਦੋਂ ਆਪਣਾ ਵੀ ਨਾਲ ਲੈ ਕੇ ਚੱਲੋਗੇ ਉਹ ਪਲੱਸ ਪ੍ਰਾਈਵੇਟ ਸੈਕਟਰ ਨੂੰ ਵੀ ਨਾਲ ਲੈ ਕੇ ਚੱਲਦੇ ਦਿੰਦੀ ਇਕਾਨਮੀ ਨੂੰ ਅਸੀਂ ਮਿਕਸ ਇਕਾਨਮੀ ਵੀ ਕਹਿ ਸਕਦੇ ਹਾਂ ਇੱਕ ਕਹਿੰਦੀ ਮਾਰਕੀਟ ਇਕਾਨਮੀ ਮੋਸਟਲੀ ਪ੍ਰਾਈਵੇਟ ਓਨਰਸ਼ਿਪ ਜਦੋਂ ਇਕਾਨਮੀ ਨੂੰ ਮਿਲਦਾ ਸਾਨੂੰ ਮੋਸਟਲੀ ਮਾਰਕੀਟ ਇਕਾਨਮੀ ਜਾਂ ਫਿਰ ਪ੍ਰਾਈਵੇਟ ਇਕਾਨਮੀ ਵੀ ਕਹਿ ਸਕਦੇ ਹਾਂ ਇਕਾਨਮਿਕ ਦੇ ਵਿੱਚ ਕੁਛ ਇੰਡੀਕੇਟਰਸ ਹੋਣਗੇ ਜਿਹੜੇ ਦੇਖੇ ਜਾਣਗੇ ਸਭ ਤੋਂ ਪਹਿਲਾਂ ਇੰਟਰਸਟ ਰੇਟ ਵਿਆਜ ਅਗਰ ਲੋਨ ਮਿਲਦਾ ਤਾਂ ਉੱਥੇ ਵਿਆਜ ਰੇਟ ਕੀ ਹੈਗੇ ਨੇ ਇਨਵੈਸਟਮੈਂਟ ਉੱਤੇ ਕੀ ਰੇਟ ਹੈਗੇ ਨੇ ਕੀਮਤਾਂ ਇਨਫਲੇਸ਼ਨਸ ਕੀ ਨੇ GDP GNP NNP ਐਕਸਚੇਂਜ ਰੇਟ ਇੰਟਰਨੈਸ਼ਨਲ ਟ੍ਰੇਡ ਇੰਪੋਰਟ ਐਕਸਪੋਰਟ ਕਿੰਨਾ ਹੈਗਾ ਐਕਸਚੇਂਜ ਵੈਲਿਊ ਸਾਡੇ ਕੰਟਰੀ ਦੀ ਜਦੋਂ ਪੈਸੇ ਨੂੰ ਕਿਸੇ ਹੋਰ ਕੰਟਰੀ ਨਾਲ ਐਕਸਚੇਂਜ ਕਰਨ ਨਾਲ ਸਾਡੇ ਪੈਸੇ ਦੀ ਕੀ ਵੈਲਿਊ ਹੋਗੀ ਇਹ ਸਾਰਾ ਕੁਛ ਇਕਾਨਮਿਕ ਫੈਕਟਰ ਦੇ ਵਿੱਚ ਦੇਖਿਆ ਜਾਂਦਾ ਹੈਗਾ ਇਹ ਕਈ ਵਾਰ ਤੁਹਾਨੂੰ ਦੋ ਨੰਬਰ ਦਾ ਕੁਸ਼ਚਨ ਪਾ ਦਿੰਦੇ ਨੇ ਸ਼ੈਡੋ ਕੰਪਨੀ ਸ਼ੈਡੋ ਕੰਪਨੀ ਉਹ ਕੰਪਨੀ ਹੁੰਦੇ ਨੇ ਇੱਕ ਤਰ੍ਹਾਂ ਜਿਹੜੀਆਂ ਇਲੀਗਲ ਐਕਟੀਵਿਟੀਜ਼ ਕਰ ਰਹੇ ਨੇ ਲੇਕਿਨ ਲੀਗਲ ਐਕਟੀਵਿਟੀ ਕਰਦੇ ਹੋਏ ਵੀ ਆਪਣੀ ਇਨਕਮ ਨੂੰ ਜਦੋਂ ਸ਼ੋ ਨਹੀਂ ਕਰਦੀਆਂ ਹੈਗੀਆਂ ਉਹਨੂੰ ਅਸੀਂ ਸ਼ੈਡੋ ਕੰਪਨੀ ਕਹਿੰਦੇ ਹਾਂ ਦੋ ਨੰਬਰ ਤੁਹਾਨੂੰ ਬਹੁਤ ਵਾਰੀ ਕੁਸ਼ਚਨ ਆਊਗਾ ਵੀ ਇਹ ਕਿ ਸ਼ੈਡੋ ਕੰਪਨੀ ਹੋਣਗੀਆਂ ਵੈਸੇ ਤਾਂ ਮੋਸਟਲੀ ਇੱਦਾਂ ਦੀਆਂ ਕੰਪਨੀਆਂ ਜਿਹੜੀਆਂ ਇਲੀਗਲ ਬਿਜ਼ਨਸ ਕਰ ਰਹੀਆਂ ਨੇ ਲੇਕਿਨ ਕੁਛ ਕੰਪਨੀਆਂ ਇੱਦਾਂ ਦੀਆਂ ਵੀ ਜਿਹੜੀਆਂ ਲੀਗਲ ਬਿਜ਼ਨਸ ਕਰਦੇ ਹੋਏ ਵੀ ਆਪਣੀ ਇਨਕਮ ਨੂੰ ਸ਼ੋ ਨਹੀਂ ਕਰਦੀਆਂ ਉਹਨਾਂ ਨੂੰ ਅਸੀਂ ਸ਼ੈਡੋ ਕੰਪਨੀ ਕਹਿ ਸਕਦੇ ਹਾਂ ਇੰਪੋਰਟੈਂਸ ਇੰਡਸਟਰੀਜ਼ ਓਵਰ ਇਕਨੋਮਿਕ ਇਨਵਾਇਰਮੈਂਟ ਜਦੋਂ ਇਕਨੋਮਿਕ ਇਨਵਾਇਰਮੈਂਟ ਦੀ ਗੱਲ ਕਰਾਂ ਤਾਂ ਇੰਪੋਰਟੈਂਸ ਕੀ ਕਿਉਂ ਸਭ ਤੋਂ ਪਹਿਲਾਂ ਗਲੋਬਲੀ ਬੇਸ 'ਤੇ ਕੰਪਟੀਸ਼ਨ ਕਿੰਨਾ ਦਾ ਹੈਗਾ ਗਲੋਬਲ ਬੇਸ 'ਤੇ ਸਾਡਾ ਇਨੋਵੇਸ਼ਨ ਇੰਡੈਕਸ ਕਿੱਦਾਂ ਅਸੀਂ ਨਵਾਂ ਕੁਛ ਕੀ ਕਰਕੇ ਲੈ ਕੇ ਆਉਂਦੇ ਹੈਗੇ ਹਾਂ ਵਰਡ ਬੇਸ 'ਤੇ ਸਾਡਾ ਕੰਪਟੀਸ਼ਨ ਕਿੰਨਾ ਦਾ ਹੈਗਾ ਔਰ ਪਲੱਸ ਦੀ ਵੇਅਰ ਟੂ ਬੀ ਬੋਰਨ ਇੰਡੈਕਸ ਕਿਹੜੀ ਚੀਜ਼ ਕਿੱਥੇ ਹੋਣੀ ਚਾਹੀਦੀ ਹੈ ਜਦੋਂ ਸਾਡਾ ਇੰਡੈਕਸ ਹੋਣਾ ਸੀ ਪ੍ਰੋਪਰ ਹਰੇਕ ਚੀਜ਼ ਅਸੀਂ ਦੇਖਦੇ ਹਾਂ ਇੰਡੈਕਸ ਬਣਦੇ ਹੈਗੇ ਨੇ ਅਲੱਗ ਅਲੱਗ ਫੈਕਟਰ ਦੇ ਵਿੱਚ ਜਦੋਂ ਕਿਸੇ ਇਕਾਨਮੀ ਦਾ ਇੰਡੈਕਸ ਬਣਨ ਲੱਗੇ ਤਾਂ ਉੱਥੇ ਆਟੋਮੋਬਾਈਲ ਬੈਨੀਫਿਟ ਨਜ਼ਰ ਆਉਣ ਲੱਗ ਜਾਂਦਾ ਹੈ ਲਾਸਟ ਦੇ ਵਿੱਚ ਆਉਂਦਾ ਹੈਗਾ ਸਿਰਫ ਟੈਕਨੋਲੋਜੀ ਫੈਕਟਰਸ ਜਦੋਂ ਤੁਸੀਂ ਕਿਸੇ ਕੰਮ ਬਿਜ਼ਨਸ ਦੀ ਗੱਲ ਕਰੋਗੇ ਤਾਂ ਟੈਕਨੋਲੋਜੀ ਹਮੇਸ਼ਾ ਮੈਟਰ ਕਰਦੀ ਹੈ ਟੈਕਨੋਲੋਜੀ ਦਾ ਹੀ ਹੋ ਗਿਆ ਟਾਈਮ ਦੇ ਅਕੋਰਡਿੰਗ ਜੋ ਜੋ ਚੀਜ਼ਾਂ ਚੇਂਜ ਹੁੰਦੀ ਚਲ ਜਾਣਗੀਆਂ ਬਿਜ਼ਨਸ ਦੇ ਵਿੱਚ ਹਮੇਸ਼ਾ ਦੇਖਦੇ ਚਲੇ ਜਾਣਗੇ ਟੈਕਨੋਲੋਜੀ ਫੈਕਟਰ ਦੀ ਜਦੋਂ ਗੱਲ ਕਰਾਂਗੇ ਟੈਕਨੋਲੋਜੀ ਕਹਿੰਦਾ ਕੀ ਹੋਊਗੀ ਚੇਂਜ ਇਨ ਦੀ ਇਨਫੋਰਮੇਸ਼ਨ ਐਂਡ ਕਮਿਊਨੀਕੇਸ਼ਨ ਟੈਕਨੋਲੋਜੀ ਸਾਡੇ ਇਨਫੋਰਮੇਸ਼ਨ ਪਲੱਸ ਵੈਲਕਮ ਕੰਮ ਕਰਨ ਦੇ ਤਰੀਕੇ 'ਚ ਕਿੱਦਾਂ ਟੈਕਨੋਲੋਜੀ ਚੇਂਜਸ ਆਇਆ ਆਟੋਮੇਸ਼ਨ ਕੋਈ ਚੀਜ਼ ਆਟੋਮੋਟ ਦੇ ਕੰਮ ਹੋਣ ਲੱਗੇ ਜਦੋਂ ਪਹਿਲਾਂ ਲੇਬਰ ਦਾ ਕੰਮ ਹੁੰਦਾ ਸੀਗਾ ਹੱਥ ਨਾਲ ਹੁਣ ਆਟੋਮੋਟ ਦੇ ਕੰਮ ਮਸ਼ੀਨਸ ਆ ਗਈਆਂ ਰਿਸਰਚ ਐਂਡ ਡਿਵੈਲਪਮੈਂਟ ਕੋਈ ਨਵੀਂ ਚੀਜ਼ ਦੀ ਲੋਕਾਂ ਡੇਟ ਅਕੋਰਡਿੰਗ ਰਿਸਰਚ ਕਰਕੇ ਅਸੀਂ ਨਵਾਂ ਚੀਜ਼ ਬਣਾ ਕੇ ਲੈ ਕੇ ਡਿਵੈਲਪਮੈਂਟ ਕਰਵਾਉਂਦੇ ਤਾਂ ਇਹ ਵੀ ਟੈਕਨੋਲੋਜੀ ਦੇ ਵਿੱਚ ਆ ਜਾਂਦੀ ਹੈ
ਟੈਕਨੋਲੋਜੀ ਆ ਜਾਂਦੀ ਹੈ ਤਾਂ ਕਈ ਵਾਰ ਇੱਦਾਂ ਹੁੰਦਾ ਕਿ ਬਿਜ਼ਨਸ ਸਾਡੇ ਅਨਫੋਲ ਦੇ ਵਿੱਚ ਵੀ ਚਲੇ ਜਾਂਦੇ ਹੈਗੇ ਨੇ ਟੈਕਨੋਲੋਜੀ ਜ਼ਰੂਰੀ ਤਾਂ ਨਹੀਂ ਹਰ ਵਾਰ ਕਿਸੇ ਬਿਜ਼ਨਸ ਲਈ ਫਾਇਦੇਮੰਦ ਹੀ ਹੋਊਗੀ ਹੁਣ ਉੱਥੇ ਤਾਂ ਬਿਜ਼ਨਸ ਸੈਟਅਪ ਹੋਇਆ ਹੀ ਨਹੀਂ ਹੋਇਆ ਬਹੁਤ ਸਾਰੀ ਪ੍ਰੋਬਲਮਸ ਆਉਂਦੀਆਂ ਨੇ ਕਈ ਵਾਰ ਬਿਜ਼ਨਸ ਕੁਛ ਨਵਾਂ ਆ ਗਿਆ ਤਾਂ ਕੁਛ ਬਿਜ਼ਨਸ ਇੱਦਾਂ ਦੇ ਮਿਲਦੇ ਹਨ ਜੋ ਬੰਦ ਵੀ ਹੋ ਜਾਂਦੇ ਤਾਂ ਜਦੋਂ ਇੱਦਾਂ ਦੀ ਕੋਈ ਪ੍ਰੋਬਲਮਸ ਆਉਂਦੀਆਂ ਤਾਂ ਉਹਨੂੰ ਅਸੀਂ ਡਿਸਟਰਪਟਿਵ ਟੈਕਨੋਲੋਜੀ ਵੀ ਕਹਿ ਸਕਦੇ ਹੈਗੇ ਹਾਂ ਕੁਛ ਇੰਸਟਰਕਟਿਵ ਟੈਕਨੋਲੋਜੀ ਵੀ ਆਉਂਦੀ ਹੈ ਟੈਕਨੋਲੋਜੀ ਨਾਲ ਕੁਛ ਬਿਜ਼ਨਸ ਪਹਿਲਾਂ ਦੇ ਲੈਵਲ ਤੋਂ ਅੱਗੇ ਵੱਧ ਕੇ ਵੀ ਕੰਮ ਕਰਨ ਲੱਗ ਜਾਂਦੇ ਹੈਗੇ ਨੇ ਉਸ ਤੋਂ ਬਾਅਦ ਆਰਟੀਫਿਸ਼ੀਅਲ ਇੰਟੈਲੀਜੈਂਸ ਐਂਡ ਮਸ਼ੀਨ ਲਰਨਿੰਗ ਜਿਵੇਂ ਟੈਕਨੋਲੋਜੀ ਆਈ ਟੈਕਨੋਲੋਜੀ ਦਾ ਬੈਨੀਫਿਟ ਕੀ ਹੋਇਆ ਆਰਟੀਫਿਸ਼ੀਅਲ ਇੰਟੈਲੀਜੈਂਸ ਹੀ ਹੋਗੀ ਪਹਿਲਾਂ ਸਭ ਕੰਮ ਤਰੀਕੇ ਦੇਖਣ ਲਈ ਜਾਂ ਕੋਈ ਕੰਮ ਕਰਾਉਣ ਲਈ ਹਰੇਕ ਚੀਜ਼ ਦਾ ਰਿਪੋਰਟਿੰਗ ਸਿਸਟਮ ਦੇ ਵਿਚਾਉਣ ਲਈ ਧਿਆਨ ਰੱਖਣ ਲਈ ਹੈਂਡ ਟੂ ਹੈਂਡ ਕੰਮ ਕਰਨਾ ਪੈਂਦਾ ਸੀਗਾ ਅੱਜ ਦੇ ਟਾਈਮ 'ਚ ਕੀ ਹੈ ਕਿ ਆਰਟੀਫਿਸ਼ੀਅਲ ਲਰਨਿੰਗ ਹੈ ਆਰਟੀਫਿਸ਼ੀਅਲ ਇੰਟੈਲੀਜੈਂਸ ਹੈ ਤੁਸੀਂ ਕੰਪਿਊਟਰ ਸਿਸਟਮ ਨਾਲ ਵੀ ਬਰੋਬਰ ਸਭ ਦੇ ਉੱਪਰ ਰਿਪੋਰਟ ਰੱਖ ਸਕਦੇ ਹੋ ਕਿ ਕੌਣ ਬੰਦਾ ਕੀ ਕੰਮ ਕਰ ਰਿਹਾ ਹੈਗਾ ਉਹਨੇ ਕਿੰਨੇ ਦੀ ਐਂਟਰੀਆਂ ਰੱਖੀਆਂ ਜਾਂ ਕੀ ਰਿਕਾਰਡ ਰੱਖਿਆ ਉਸਨੂੰ ਕੋਈ ਆਪਣੇ ਮਾਇੰਡ ਦੇ ਵਿੱਚ ਬੋਰਡ ਮੰਨ ਲਈ ਵਜਨ ਰੱਖਣ ਦੀ ਲੋੜ ਨਹੀਂ ਤੁਸੀਂ ਸਿਸਟਮ ਦੇ ਅਕੋਰਡਿੰਗ ਕੰਮ ਕਰ ਸਕਦੇ ਹੈਗੇ ਹੋ ਪਲੱਸ ਮਸ਼ੀਨ ਲਰਨਿੰਗ ਹੈ ਜਿੱਥੇ ਸਾਨੂੰ ਲੋੜ ਹੋਵੇ ਕਿਸੇ ਚੀਜ਼ ਦੀ ਅਸੀਂ ਮਸ਼ੀਨ ਤੋਂ ਕੰਮ ਕਰ ਸਕਦੇ ਹਾਂ ਮਸ਼ੀਨ ਤੋਂ ਸਿੱਖ ਵੀ ਸਕਦੇ ਹਾਂ ਕਿ ਸਾਨੂੰ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਕਿ ਅਸੀਂ ਕੋਈ ਵੀ ਕੰਮ ਨਹੀਂ ਕਰ ਸਕਦੇ ਇਹ ਸਾਰਾ ਕੁਛ ਆਪਣਾ ਟੈਕਨੋਲੋਜੀ ਦੇ ਵਿੱਚ ਹੈਗਾ ਟੈਕਨੋਲੋਜੀ ਦਾ ਕੁਛ ਬੈਨੀਫਿਟ ਹੀ ਨੇ ਟੈਕਨੋਲੋਜੀ ਦੇ ਪ੍ਰਜਨ ਨਹੀਂ ਜਦੋਂ ਟੈਕਨੋਲੋਜੀ ਦੀ ਗੱਲ ਹੋਊਗੀ ਅਲੱਗ ਅਲੱਗ ਲੈਵਲ ਲਿਖੇ ਗਏ ਨੇ ਟੈਕਨੋਲੋਜੀ ਨੂੰ ਐਗਜ਼ਾਮਪਲ ਫੋਨ ਦੀ ਲਈ ਹੈ ਟੈਕਨੋਲੋਜੀ ਪਹਿਲਾਂ ਫੋਨ ਦੇ ਨਾਲ ਸਿੰਪਲ ਆਉਂਦੇ ਸੀਗੇ ਲੋਕ ਗੱਲਬਾਤ ਕਰਦੇ ਸੀਗੇ ਜਿਵੇਂ ਜਿਵੇਂ ਟੈਕਨੋਲੋਜੀ ਸੋਨੀ ਨੂੰ ਬਿਠਾਈ ਫੋਨ ਥੋੜ੍ਹੇ ਬੜੇ ਹੋ ਕੇ ਫਿਰ ਉਸ ਤੋਂ ਬਾਅਦ ਕਹਿੰਦਾ ਤੁਹਾਡੇ ਕੋਲ ਫਲੈਪ ਵਾਲੇ ਫੋਨ ਵੀ ਫਲਿਪ ਵਾਲੇ ਫੋਨ ਵੀ ਆਉਣ ਲੱਗ ਗਏ ਜਿਹਨਾਂ ਨੂੰ ਤੁਸੀਂ ਘੁੰਮਾ ਕੇ ਵੀ ਬੰਦ ਕਰ ਸਕਦੇ ਬਹੁਤ ਚੀਜ਼ਾਂ ਟੈਕਨੋਲੋਜੀ ਦੇ ਕੋਲ ਦਿਖਾਈਆਂ ਨੇ ਇੱਕ ਸਪੋਟੀਫਾਈ ਗਰੁੱਪ ਬਾਰੇ ਡਿਫਾਈਨ ਕੀਤਾ ਹੈਗਾ ਕਿ ਵੀ ਟੈਕਨੋਲੋਜੀ ਵਿੱਚ ਦੇ ਕੇ ਤੁਸੀਂ ਇੰਟਰਨੈਟ ਜਿਵੇਂ ਮਰਜ਼ੀ ਤੁਸੀਂ ਯੂਜ਼ ਕਰ ਸਕਦੇ ਹੋ ਅਸੀਂ ਦੇਖਦੇ ਹਾਂ ਸਭ ਕੁਛ ਟੈਕਨੋਲੋਜੀ ਵਿੱਚ ਜਦੋਂ ਵੀ ਇੰਟਰਨੈਸ਼ਨਲ ਬਿਜ਼ਨਸ ਦੀ ਗੱਲ ਹੋਊਗੀ ਤਾਂ ਤਿੰਨ ਫੈਕਟਰ ਤਾਂ ਜ਼ਰੂਰ ਦੇਖਦੇ ਹੈਗੇ ਨੇ ਇਕਨੋਮਿਕ ਲੀਗਲ ਕਲਚਰ ਟੈਕਨੋਲੋਜੀ ਵਾਲੇ ਫੈਕਟਰ ਸਿਰਫ ਲਾਸਟ 'ਚ ਜਾਂਦੇ ਵੀ ਕੋਈ ਕੰਟਰੀ ਅੱਜ ਦੇ ਟਾਈਮ 'ਚ ਕਿਹੜੀ ਟੈਕਨੋਲੋਜੀ ਯੂਜ਼ ਕਰਕੇ ਚਲੀ ਜਾ ਰਹੀ ਹੈ ਹੁਣ ਅਸੀਂ ਕਹੀਏ ਬਾਹਰ ਦੀ ਕੰਟਰੀ ਤਾਂ ਵੀ 7G 8G ਤੱਕ ਵੀ ਇੰਟਰਨੈਟ ਪਹੁੰਚਣ ਵਾਲੇ ਹੋਏ ਹੋਏ ਨੇ ਸਾਡੀ ਕੰਟਰੀ ਅਸੀਂ ਕਹਾਂ ਵੀ ਅਸੀਂ ਤਾਂ ਹਜੇ 1G 2G 'ਤੇ ਹੀ ਘੁੰਮ ਰਹੇ ਹਾਂ ਤਾਂ ਉੱਥੇ ਗੜਬੜ ਹੋ ਜਾਏਗੀ ਲੇਕਿਨ ਹੁਣ ਜਿਵੇਂ ਸਾਡੀ ਇਕਨੋਮੀ 5G ਚੱਲ ਰਹੀ ਹੈ ਤਾਂ ਅਦਰ ਕੰਟਰੀ 'ਚ ਵੀ ਅਗਰ 5G ਹੈ ਉਹਦਾ ਬੈਨੀਫਿਟ ਤੁਹਾਨੂੰ ਜ਼ਿਆਦਾ ਹੋ ਸਕਦਾ ਹੈ ਇਹ ਸੀਗਾ ਤੁਹਾਡਾ ਟੋਪਿਕ ਜਿਹੜਾ ਹੋਇਆ ਸੈਕਿੰਡ ਖਤਮ ਇੰਟਰਨੈਸ਼ਨਲ ਬਿਜ਼ਨਸ ਇਨਵਾਇਰਮੈਂਟ ਦਾ।